ਹੈਲੋ। ਸੋ ਪਲਾਂਟ ਲਾਈਫ ਚੈਪਟਰ ਦੇ ਵਿੱਚ ਲਾਸਟ ਟਾਈਮ ਅਸੀਂ ਪੜ੍ਹਿਆ ਸੀ ਟਾਈਪਸ ਆਫ ਲੀਵਸ ਐਂਡ ਪਾਰਟਸ ਆਫ ਲੀਵਸ। ਠੀਕ ਹੈ। ਸੋ ਅੱਜ ਅਸੀਂ ਗੱਲ ਕਰਾਂਗੇ ਮੋਡੀਫਿਕੇਸ਼ਨ ਆਫ ਲੀਵ, ਕਿ ਲੀਵਸ ਜਿਹੜੇ ਨੇ ਉਹ ਕਿਵੇਂ ਕਿਵੇਂ ਮੋਡੀਫਾਈ ਹੁੰਦੇ ਨੇ। ਠੀਕ ਹੈ। ਉਸ ਤੋਂ ਬਾਅਦ ਅਸੀਂ ਪੜ੍ਹਾਂਗੇ ਮੋਡੀਫਿਕੇਸ਼ਨ ਆਫ ਲੀਵਸ ਇਨ ਇਨਸੈਕਟੀਵੋਰਸ ਪਲਾਂਟਸ। ਦੈਨ ਅਸੀਂ ਫਲਾਰ ਦੇ ਪਾਰਟਸ ਜਿਹੜੇ ਨੇ ਉਹ ਪੜ੍ਹਾਂਗੇ। ਸੋ ਲੈਟਸ ਸਟਾਰਟ first, that is modification of leaves। ਸੋ ਸਾਨੂੰ ਪਤਾ ਹੈ ਕਿ ਜਿਹੜਾ ਲੀਫ ਹੈ ਉਹਦਾ ਕੰਮ ਕੀ ਹੈ ਕਿ ਉਹ ਪਲਾਂਟ ਦੇ ਲਈ ਭੋਜਨ ਪ੍ਰਪੇਅਰ ਕਰਦਾ ਆ। ਬਟ ਕੁਝ ਕੇਸਿਸ ਵਿੱਚ ਕੀ ਹੁੰਦਾ ਹੈ ਕਿ ਜਿਹੜੇ ਪਲਾਂਟਸ ਨੇ ਉਹਦੇ ਲੀਫ ਜਿਹੜੇ ਨੇ ਮੋਡੀਫਾਈਡ ਹੋ ਜਾਂਦੇ ਨੇ ਅਤੇ ਕੁਝ ਸਪੈਸ਼ਲ ਫੰਕਸ਼ਨਸ ਪਰਫੋਰਮ ਕਰਦੇ ਨੇ। ਸੋ ਫਸਟ ਆਫ ਆ ਗਿਆ ਲੀਫ ਟੈਂਡਰਿਲ। ਲੀਫ ਟੈਂਡਰਿਲ ਜਿਹੜੇ ਆ, ਠੀਕ ਹੈ, ਉਹਦਾ ਕੰਮ ਹੁੰਦਾ ਹੈ ਸਪੋਰਟ ਕਰਨਾ। ਠੀਕ ਹੈ। ਸੋ ਕੁਝ ਪਲਾਂਟਸ ਵਿੱਚ ਕੀ ਹੁੰਦਾ ਆ, ਜਿਹੜੇ ਲੀਵਸ ਨੇ ਉਹ ਮੋਡੀਫਾਈ ਹੋ ਜਾਂਦੇ ਨੇ ਛੋਟੇ ਥਿਨ ਅਤੇ ਕੋਇਲਡ ਅਤੇ ਥਰੈਡ ਲਾਈਕ ਸਟਰਕਚਰ ਦੇ ਵਿੱਚ, ਜਿਹਨੂੰ ਟੈਂਡਰਿਲ ਬੋਲ ਦਿੰਦੇ ਨੇ। ਠੀਕ ਹੈ। ਅਤੇ ਇਹ ਜਿਹੜੇ ਨੇ ਬਹੁਤ ਜ਼ਿਆਦਾ ਸੈਂਸਿਟਿਵ ਟੱਚ ਹੁੰਦੇ ਨੇ ਕਿ ਅਸੀਂ ਇਹਨਾਂ ਨੂੰ ਅਗਰ ਟੱਚ ਕਰੀਏ ਤਾਂ ਈਜ਼ਲੀ ਜਿਹੜੇ ਨੇ ਇਹ ਖਰਾਬ ਹੋ ਜਾਂਦੇ ਨੇ, ਟੁੱਟ ਜਾਂਦੇ ਨੇ। ਠੀਕ ਹੈ, ਟੈਂਡਰਿਲਸ। ਸੋ ਜਦੋਂ ਇਹ ਕਿਸੇ ਵੀ ਆਬਜੈਕਟ ਦੇ ਕੰਟੈਕਟ ਵਿੱਚ ਆਉਂਦੇ ਨੇ ਦੈਨ ਇਹ ਉਹਦੇ ਆਲੇ ਦੁਆਲੇ ਨੂੰ ਕੋਇਲਿੰਗ ਕਰਨਾ ਸ਼ੁਰੂ ਕਰਦੇ, ਜਿਵੇਂ ਆਮ ਹੀ ਅੱਜ ਕੱਲ੍ਹ ਘਰਾਂ ਦੇ ਵਿੱਚ ਸਬਜ਼ੀ ਲਗਾਈ ਜਾਂਦੀ ਹੈ, ਤੋਰੀਆਂ, ਠੀਕ ਹੈ, ਵੱਲਾਂ, ਕਰੇਲੇ ਦੀ ਵੱਲ। ਸੋ ਉਹਦੇ ਵਿੱਚ ਤੁਸੀਂ ਦੇਖੋਗੇ ਤਾਂ ਬਰੀਕ ਇੱਕ ਥਰੈਡ ਲਾਈਕ ਸਟਰਕਚਰ ਹੋਏਗੀ ਜਿਹੜੀ ਕੋਇਲਿੰਗ ਹੋਈ ਹੋਏਗੀ। ਠੀਕ ਹੈ। ਸੋ ਉਹ ਹੁੰਦੀ ਹੈ ਟੈਂਡਰਿਲ। ਸੋ ਇਹਨਾਂ ਟੈਂਡਰਿਲ ਦਾ ਕੀ ਹੈ ਵੀ ਸਪੋਰਟ ਪ੍ਰੋਵਾਈਡ ਕਰਦੀ ਹੈ। ਜਿੰਨੀਆਂ ਵੀ ਟੈਂਡਰਿਲਸ ਹੁੰਦੀਆਂ ਨੇ ਜਿਹੜੀਆਂ ਲੱਗਦੀਆਂ ਨੇ, ਹੈਲੋ ਅਕਸ਼ਰਾ ਬੇਟਾ। ਸੋ ਜਿੰਨੀਆਂ ਵੀ ਟੈਂਡਰਿਲਸ ਨੇ ਇਹਦਾ ਕੰਮ ਕੀ ਹੁੰਦਾ ਆ ਕਿ ਇਹ ਸਪੋਰਟ ਕਰਦੀਆਂ ਨੇ ਪਲਾਂਟ ਨੂੰ। ਇਹ ਕੋਇਲਿੰਗ ਕਰਨਾ ਸਟਾਰਟ ਕਰ ਦਿੰਦੀਆਂ ਨੇ ਜਦੋਂ ਕਿਸੇ ਆਬਜੈਕਟ ਦੇ ਕੰਟੈਕਟ ਵਿੱਚ ਆਉਂਦੀਆਂ ਨੇ। ਕੋਈ ਵੀ ਆਬਜੈਕਟ ਹੋਏ ਇਹ ਉਹਦੇ ਦੁਆਲੇ ਕੋਇਲਿੰਗ ਕਰ ਲੈਂਦੀਆਂ ਨੇ ਅਤੇ ਉਹਦੀ ਕੋਇਲਿੰਗ ਦੀ ਹੈਲਪ ਦੇ ਨਾਲ ਹੀ ਇਹ ਜਿਹੜੀਆਂ ਜਿਹੜੇ ਪਲਾਂਟਸ ਨੇ ਇਹ ਅੱਗੇ ਨੂੰ ਕਿਸੇ ਵੀ ਅੱਗੇ ਹੋਰ ਕਿਸੇ ਪਲਾਂਟ 'ਤੇ ਜਾ ਕੇ ਜਿਹੜੇ ਆ ਉਹ ਆਪਣਾ ਸਪੋਰਟ ਕਰਦੇ ਨੇ। ਸੋ ਇਹ ਜਿਹੜੇ ਜਿਵੇਂ ਤੁਹਾਨੂੰ ਦੱਸਦਾ ਕਿ ਜਿਵੇਂ ਤੁਸੀਂ ਪ੍ਰੀਵੀਅਸ ਕਲਾਸ ਵਿੱਚ ਪੜ੍ਹਿਆ ਹੋਏਗਾ ਕਲਿੰਬਰਸ, ਕਰੀਪਰਸ। ਠੀਕ ਹੈ। ਕਲਿੰਬਰਸ ਮਤਲਬ ਉਹ ਵੇਲਾਂ ਹੁੰਦੀਆਂ ਨੇ ਜਾਂ ਉਹ ਪਲਾਂਟਸ ਜਿਹੜੇ ਉੱਪਰ ਨੂੰ ਕਿਸੇ ਵੀ ਸਪੋਰਟ ਦੇ ਨਾਲ ਉੱਪਰ ਨੂੰ ਕਿਸੇ ਵੀ ਟਰੀ ਦੇ ਉੱਪਰ, ਕਿਸੇ ਵੀ ਕੰਧ ਦੇ ਉੱਪਰ ਜਿਹੜੇ ਚੜ੍ਹ ਜਾਂਦੇ ਨੇ। ਠੀਕ ਹੈ। ਉੱਪਰ ਨੂੰ ਗਰੋ ਕਰਦੇ ਨੇ। ਠੀਕ ਹੈ। ਕਰੀਪਰਸ ਹੁੰਦੇ ਆ, ਉਹ ਵੇਲਾਂ ਹੁੰਦੀਆਂ ਨੇ, ਉਹ ਪਲਾਂਟਸ ਹੁੰਦੇ ਨੇ ਜਿਹੜੇ ਜ਼ਮੀਨ ਦੇ ਉੱਪਰ ਹੀ ਜਿਹੜਾ ਗਰੋ ਕਰਦੇ ਨੇ। ਠੀਕ ਹੈ। ਸੋ ਜਿਹੜੇ ਟੈਂਡਰਿਲਸ ਨੇ, ਠੀਕ ਹੈ, ਜਾਂ ਲੀਫ ਟੈਂਡਰਿਲਸ ਨੇ, ਇਹ ਕਿਨੇ ਪਲਾਂਟ ਨੂੰ ਕਲਿੰਬ ਕਰਨ ਵਿੱਚ ਮਦਦ ਕਰਦੇ ਨੇ। ਸੋ ਜਿਵੇਂ ਸਿੰਪਲੀ ਗ੍ਰੇਪ ਵਾਈਨ, ਅੰਗੂਰਾਂ ਦੀ ਵੇਲ ਜਿਹੜੀ ਹੈ, ਤੁਸੀਂ ਉਹਦੇ ਵਿੱਚ ਜਿਹੜੇ ਆ ਦੇਖ ਸਕਦੇ ਹੋ ਟੈਂਡਰਿਲਸ ਨੂੰ। ਠੀਕ ਹੈ। ਉਹਦੇ ਉੱਪਰ ਕੋਇਲਿੰਗ ਵਾਲੀ ਸਟਰਕਚਰ ਪ੍ਰੈਜੈਂਟ ਹੋਏਗੀ ਜਿਹਦੀ ਹੈਲਪ ਦੇ ਨਾਲ ਜਿਹੜੀ ਗ੍ਰੇਪ ਵਾਈਨ ਹੈ ਉਹ ਕਿਸੇ ਵੀ ਜਗ੍ਹਾ ਸਪੋਰਟ ਲੈ ਕੇ ਕਿਸੇ ਵੀ ਚੀਜ਼ ਦੇ ਉੱਪਰ ਜਿਹੜੀ ਹੈ ਗਰੋ ਕਰ ਸਕਦੀ ਹੈ। ਸੈਕਿੰਡ ਹੈਗਾ ਲੀਵ ਸਪਾਈਨਸ। ਠੀਕ ਹੈ। ਲੀਵ ਨੂੰ ਜਿਹੜੇ ਸਪਾਈਨਸ ਲੱਗੇ, ਸਪਾਈਨ ਵਿੱਚ ਮੋਡੀਫਾਈ ਹੋ ਜਾਂਦੇ ਨੇ। ਉਹਦਾ ਮਤਲਬ ਹੁੰਦਾ ਆ ਕਿ ਇਹਦਾ ਕੰਮ ਹੁਣ ਚੇਂਜ ਹੋ ਗਿਆ ਹੈ। ਇਹ ਪ੍ਰੋਟੈਕਸ਼ਨ ਵਾਸਤੇ ਮਦਦ ਕਰੇਗਾ। ਠੀਕ ਹੈ। ਅਤੇ ਪਾਣੀ ਨੂੰ ਜਿਹੜਾ ਪਾਣੀ ਦਾ ਟਰਾਂਸਪੀਰੇਸ਼ਨ ਰੇਟ ਹੈ ਉਹਨੂੰ ਘੱਟ ਕਰੇਗਾ। ਠੀਕ ਹੈ। ਟਰਾਂਸਪੀਰੇਸ਼ਨ ਹੁੰਦਾ ਆ ਕਿ ਉਹ ਪ੍ਰੋਸੈਸ ਜਿਹਦੇ ਰਾਹੀਂ ਜਿਹੜੇ ਪਲਾਂਟਸ ਨੇ ਉਹ ਆਪਣੇ ਵਿੱਚੋਂ ਜਿਹੜਾ ਆ ਪਾਣੀ ਨੂੰ ਲੂਜ਼ ਕਰਦੇ ਨੇ। ਠੀਕ ਹੈ। ਤੁਸੀਂ ਐਕਟੀਵਿਟੀ ਵੀ ਕਰਕੇ ਦੇਖ ਸਕਦੇ ਹੋ। ਠੀਕ ਹੈ। ਉਹਦੇ ਲਈ ਤੁਸੀਂ ਕਿਸੇ ਵੀ ਪਲਾਂਟ ਦੇ ਉੱਪਰ ਮੋਸਟਲੀ ਪ੍ਰੈਫਰ ਕਰਨਾ ਆ, ਗਮਲੇ ਦੇ ਵਿੱਚ ਅਗਰ ਕੋਈ ਪਲਾਂਟ ਲੱਗਾ ਆ, ਠੀਕ ਹੈ, ਉਸ ਪਲਾਂਟ ਦੇ ਉੱਪਰ ਤੁਸੀਂ ਕੀ ਕਰਨਾ ਹੈ, ਪੋਲੀਥੀਨ ਨੂੰ ਬੰਨ੍ਹ ਦੇਣਾ ਆ। ਪੋਲੀਥੀਨ ਨਾਲ ਕਵਰ ਕਰਕੇ ਤੁਸੀਂ ਉਹਨੂੰ ਸਨਲਾਈਟ ਦੇ ਵਿੱਚ 1 to 2 ਆਵਰਸ ਰੱਖਣਾ ਹੈ। 1 to 2 ਆਵਰਸ ਆਫਟਰ ਤੁਸੀਂ ਦੇਖੋਗੇ ਕਿ ਉਸ ਪੋਲੀਥੀਨ ਦੇ ਅੰਦਰ ਛੋਟੇ ਛੋਟੇ ਵਾਟਰ ਡ੍ਰੌਪਲੇਟਸ ਹੋਣਗੇ। ਠੀਕ ਹੈ। ਉਹ ਵਾਟਰ ਡ੍ਰੌਪਲੇਟਸ ਕੀ ਸ਼ੋ ਕਰਦੇ ਨੇ ਕਿ ਜਿਹੜੇ ਪਲਾਂਟਸ ਨੇ ਉਹ ਆਪਣੇ ਵਿੱਚ ਜਿਹੜਾ ਵਾਟਰ ਹੈ ਉਹਨੂੰ ਲੌਸ ਕਰਦੇ ਨੇ। ਠੀਕ ਹੈ। ਉਹਨੂੰ ਬਾਹਰ ਨਿਕਾਲਦੇ ਨੇ। ਸੋ ਇਹ ਜਿਹੜੀਆਂ ਲੀਵ ਸਪਾਈਨਸ ਹੁੰਦੀਆਂ ਨੇ, ਠੀਕ ਹੈ, ਇਹ ਜਿਹੜੀਆਂ ਨੇ ਬਹੁਤ ਜ਼ਿਆਦਾ ਸ਼ਾਰਪ ਹੁੰਦੀਆਂ ਨੇ। ਹੈਲੋ ਸੰਦੀਪ। ਸੋ ਇਹ ਬਹੁਤ ਜ਼ਿਆਦਾ ਸ਼ਾਰਪ ਹੁੰਦੀਆਂ ਨੇ। ਠੀਕ ਹੈ। ਪੁਆਇੰਟਡ ਹੁੰਦੀਆਂ ਨੇ, ਬਹੁਤ ਜ਼ਿਆਦਾ ਤਿੱਖੀਆਂ ਹੁੰਦੀਆਂ ਨੇ। ਠੀਕ ਹੈ। ਅਤੇ ਇਹਨਾਂ ਨੂੰ ਬੋਲਦੇ ਨੇ ਸਪਾਈਨਸ। ਇਹਨਾਂ ਸਟਰਕਚਰਸ ਨੂੰ ਬੋਲਦੇ ਨੇ ਸਪਾਈਨਸ। ਠੀਕ ਹੈ। ਅਤੇ ਇਹ ਜਿਹੜੇ ਪਲਾਂਟਸ ਨੇ ਆਪਣੇ ਆਪ ਨੂੰ ਪ੍ਰੋਟੈਕਟ ਕਰਦੇ ਨੇ ਫਰੋਮ ਦਾ ਗ੍ਰੇਜ਼ਿੰਗ ਐਨੀਮਲਸ। ਜਿਹੜੇ ਐਨੀਮਲਸ ਘਾਹ ਚਰਦੇ ਨੇ, ਠੀਕ ਹੈ, ਉਹਨਾਂ ਤੋਂ ਆਪਣੇ ਆਪ ਨੂੰ ਪ੍ਰੋਟੈਕਟ ਕਰਦੇ ਨੇ। ਠੀਕ ਹੈ। ਸੋ ਡੈਜ਼ਰਟ ਦੇ ਵਿੱਚ ਕੀ ਹੁੰਦਾ ਆ ਕਿ ਪਾਣੀ ਦੀ ਕਮੀ ਹੁੰਦੀ ਹੈ। ਠੀਕ ਹੈ। ਅਤੇ ਜਿਹੜੀਆਂ ਸਪਾਈਨਸ ਨੇ ਉਹ ਜਿਹੜੀਆਂ ਨੇ ਵਾਟਰ ਦੇ ਲੋਸ ਨੂੰ ਰਿਡਿਊਸ ਕਰਨ ਵਿੱਚ ਮਦਦ ਕਰਦੀਆਂ ਨੇ। ਐਗਜ਼ਾਮਪਲ ਮੋਸਟ ਕਾਮਨ ਕੈਕਟਸ। ਠੀਕ ਹੈ। ਕੈਕਟਸ ਤੁਸੀਂ ਦੇਖਿਆ ਹੋਏਗਾ ਸਾਰਿਆਂ ਨੇ। ਉਹ ਕੈਕਟਸ ਕੀ ਹੁੰਦਾ ਆ ਕਿ ਉਹਦੇ ਉੱਪਰ ਜਿਹੜਾ ਆ ਸਪਾਈਨਸ ਪ੍ਰੈਜੈਂਟ ਹੁੰਦੀਆਂ ਨੇ। ਠੀਕ ਹੈ। ਸਪਾਈਨ ਦਾ ਮਤਲਬ ਕੀ ਹੈ, ਇੱਕ ਤਾਂ ਆਪਣੇ ਆਪ ਨੂੰ ਪ੍ਰੋਟੈਕਟ ਕਰ ਰਿਹਾ ਪਲਾਂਟ, ਦੂਸਰਾ ਜਿਹੜਾ ਆ ਪਾਣੀ ਦੀ ਕਮੀ ਜਿਹੜੀ ਆ
ਉਹਨੂੰ ਨਹੀਂ ਹੋਣ ਦੇਗਾ, ਉਹਨੂੰ ਮੇਨਟੇਨ ਕਰਕੇ ਰੱਖੇਗਾ। ਠੀਕ ਹੈ। ਥਰਡ ਆ ਗਿਆ ਸਕੇਲ ਲੀਵਸ ਪ੍ਰੋਟੈਕਸ਼ਨ ਐਂਡ ਸਟੋਰੇਜ। ਠੀਕ ਹੈ। ਉਹ ਲੀਵਸ ਜਿਨ੍ਹਾਂ ਉੱਪਰ ਸਕੇਲਸ ਬਣੇ ਹੋਣ, ਠੀਕ ਹੈ, ਉਹਨਾਂ ਦਾ ਕੰਮ ਕੀ ਹੋਏਗਾ ਕਿ ਉਹ ਇੱਕ ਤਾਂ ਪ੍ਰੋਟੈਕਸ਼ਨ ਕਰਨਗੇ, ਦੂਸਰਾ ਉਹ ਸਟੋਰੇਜ ਕਰਨ ਵਿੱਚ ਮਦਦ ਕਰਨਗੇ। ਸੋ ਕੁਝ ਪਲਾਂਟਸ ਜਿਹੜੇ ਨੇ ਉਹਨਾਂ ਦੇ ਲੀਵਸ ਜਿਹੜੇ ਨੇ ਉਹ ਸਕੇਲ ਵਿੱਚ ਮੋਡੀਫਾਈ ਹੋ ਜਾਂਦੇ ਨੇ। ਠੀਕ ਹੈ। ਉਹ ਥੋੜ੍ਹੇ ਥਿੱਕ ਹੁੰਦੇ ਨੇ, ਮੋਟੇ ਹੁੰਦੇ ਨੇ ਅਤੇ ਫਲੈਸ਼ੀ ਹੁੰਦੇ ਨੇ। ਫਲੈਸ਼ੀ ਮਤਲਬ ਉਹਨਾਂ ਨੂੰ ਅਸੀਂ ਖਾ ਸਕਦੇ ਹਾਂ। ਠੀਕ ਹੈ। ਅਤੇ ਉਹ ਕੀ ਕਰਦੇ ਨੇ, ਭੋਜਨ ਨੂੰ ਸਟੋਰ ਕਰਦੇ ਨੇ ਅਤੇ ਭੋਜਨ ਅਤੇ ਪਾਣੀ ਨੂੰ ਸਟੋਰ ਕਰਦੇ ਨੇ। ਫੋਰ ਐਗਜ਼ਾਮਪਲ ਜਿਵੇਂ ਓਨੀਅਨ। ਠੀਕ ਹੈ। ਓਨੀਅਨ ਦੇ ਵਿੱਚ ਓਨੀਅਨ ਜਿਹੜਾ ਉਹਦੇ ਜਿਹੜੇ ਲੀਵਸ ਨੇ ਉਹ ਸਕੇਲ ਵਿੱਚ ਕਨਵਰਟ ਹੋ ਜਾਂਦੇ ਨੇ। ਠੀਕ ਹੈ। ਸੋ ਓਨੀਅਨ ਜਿਹੜਾ ਆ ਉਹਨੂੰ ਅਸੀਂ ਖਾਂਦੇ ਹਾਂ। ਠੀਕ ਹੈ। ਫਲੈਸ਼ੀ ਆ ਉਹਦੇ ਵਿੱਚ ਵਾਟਰ ਅਤੇ ਫੂਡ ਜਿਹੜਾ ਆ ਉਹ ਸਟੋਰ ਹੁੰਦਾ ਆ। ਸੋ ਸੇਮ ਐਜ਼ ਲਾਈਕ ਜਿੰਜਰ, ਅਦਰਕ ਦੇ ਵਿੱਚ ਵੀ। ਠੀਕ ਹੈ। ਸੋ ਇਹ ਸੀ ਮੋਡੀਫਿਕੇਸ਼ਨ ਆਫ ਲੀਵਸ। ਨੈਕਸਟ ਆ ਗਿਆ ਮੋਡੀਫਿਕੇਸ਼ਨ ਆਫ ਲੀਵਸ ਇਨ ਇਨਸੈਕਟੀਵੋਰਸ ਪਲਾਂਟ। ਜਿਵੇਂ ਤੁਸੀਂ 4th ਸਟੈਂਡਰਡ ਵਿੱਚ ਵੀ ਪੜ੍ਹ ਕੇ ਆਏ ਹੋ, ਪਿਕਚਰ ਪਲਾਂਟਸ, ਵੀਨਸ ਫਲਾਈਟਰੈਪ ਅਤੇ ਬਲੈਡਰਵੋਰਟ, ਇਹ ਸਾਰੇ ਪਲਾਂਟਸ ਤੁਸੀਂ ਮੋਡੀਫਿਕੇਸ਼ਨ 4th ਕਲਾਸ ਵਿੱਚ ਪੜ੍ਹ ਕੇ ਆਏ ਹੋ। ਸੋ ਫਸਟ ਆਫ ਆਲ ਇਨਸੈਕਟੀਵੋਰਸ ਪਲਾਂਟਸ, ਜਿਨ੍ਹਾਂ ਨੂੰ ਕਾਰਨੀਵੋਰਸ ਪਲਾਂਟਸ ਵੀ ਕਹਿ ਦਿੱਤਾ ਜਾਂਦਾ ਆ। ਸੋ ਇਹ ਜਨਰਲੀ ਪ੍ਰੈਜ਼ੈਂਟ ਹੁੰਦੇ ਨੇ ਉਹਨਾਂ ਏਰੀਆਜ਼ ਦੇ ਵਿੱਚ ਜਿੱਥੇ ਸੋਇਲ ਜਿਹੜੀ ਹੈ ਉਹ ਜ਼ਿਆਦਾ ਨਿਊਟਰੀਐਂਟਸ ਨਹੀਂ ਹੁੰਦੇ ਜਿਸ ਸੋਇਲ ਦੇ ਵਿੱਚ। ਠੀਕ ਹੈ। ਸੋ ਇਹ ਜਿਹੜੇ ਪਲਾਂਟਸ ਨੇ, ਠੀਕ ਹੈ, ਇਹ ਆਪਣਾ ਭੋਜਨ ਕਿੱਥੋਂ ਲੈਂਦੇ ਨੇ, ਇਨਸੈਕਟਸ ਨੂੰ ਆਪਣੇ ਵਿੱਚ ਕੈਚ ਕਰ ਲੈਂਦੇ ਨੇ ਅਤੇ ਉਹਨੂੰ ਡਾਈਜੈਸਟ ਕਰ ਦਿੰਦੇ ਨੇ। ਠੀਕ ਹੈ। ਇਹ ਜਿਹੜੇ ਇਨਸੈਕਟੀਵੋਰਸ ਪਲਾਂਟਸ ਨੇ ਇਹ ਆਪਣਾ ਭੋਜਨ ਉਹਨਾਂ ਇਨਸੈਕਟਸ ਤੋਂ ਲੈਂਦੇ ਨੇ। ਠੀਕ ਹੈ। ਸੋ ਕੁਝ ਪਲਾਂਟਸ ਬਾਰੇ ਹੁਣ ਅਸੀਂ ਗੱਲ ਕਰਾਂਗੇ ਜਿਹੜੇ ਇਨਸੈਕਟੀਵੋਰਸ ਪਲਾਂਟਸ ਨੇ ਅਤੇ ਆਪਣਾ ਭੋਜਨ ਜਿਹੜਾ ਇਨਸੈਕਟਸ ਤੋਂ ਲੈਂਦੇ ਨੇ। ਪਹਿਲਾ ਆ ਗਿਆ ਪਿਕਚਰ ਪਲਾਂਟ। ਅਗਰ ਅਸੀਂ ਪਿਕਚਰ ਪਲਾਂਟ ਦੀ ਗੱਲ ਕਰੀਏ, ਤੁਸੀਂ ਦੇਖਿਆ ਹੋਏਗਾ ਆਪਣੀ ਬੁੱਕ ਦੇ ਉੱਪਰ ਵੀ ਜਾਂ ਪ੍ਰੀਵੀਅਸ ਕਲਾਸਿਸ ਦੇ ਵਿੱਚ ਵੀ, ਪਿਕਚਰ ਜਿਹੜਾ ਪਲਾਂਟ ਹੈ ਉਹ ਇੱਕ ਘੜੇ ਦੇ ਵਾਂਗ ਹੁੰਦਾ ਆ। ਠੀਕ ਹੈ। ਉਹਦੀ ਘੜੇ ਵਾਂਗੂ ਸਟਰਕਚਰ ਹੁੰਦੀ ਹੈ। ਠੀਕ ਹੈ। ਥੋੜ੍ਹਾ ਲੰਬਾ ਹੁੰਦਾ ਆ, ਛੋਟਾ ਹੁੰਦਾ ਆ। ਦੈਨ ਕੀ ਹੁੰਦਾ ਆ ਕਿ ਉਹਦੇ ਵਿੱਚ ਜਿਹੜਾ ਲੀਫ ਹੈ ਉਹ ਇੱਕ ਪਿਕਚਰ ਦੇ ਵਿੱਚ ਮੋਡੀਫਾਈ ਹੋ ਜਾਂਦਾ ਆ। ਠੀਕ ਹੈ। ਸੋ ਜਿਹੜੀ ਐਪੈਕਸ ਹੁੰਦੀ ਹੈ ਲੀਫ ਦੀ, ਉਹ ਇੱਕ ਲਿਡ ਨੂੰ ਫਾਰਮ ਕਰਦੀ। ਲਿਡ ਮਤਲਬ ਇੱਕ ਜਿਵੇਂ ਢੱਕਣ ਹੁੰਦਾ ਆ, ਉਹਦੀ ਸਟਰਕਚਰ ਨੂੰ ਫਾਰਮ ਕਰਦੀ ਹੈ। ਸੋ ਜਿਹੜੀ ਲੀਫ ਦੀ ਪਟਿਓਇਲ ਹੁੰਦੀ ਹੈ, ਠੀਕ ਹੈ, ਉਹ ਕੋਇਲ ਕਰਦੀ ਹੈ ਇੱਕ ਟੈਂਡਰਲ ਦੀ ਤਰ੍ਹਾਂ। ਠੀਕ ਹੈ। ਜਿਵੇਂ ਅਸੀਂ ਪੜ੍ਹਿਆ ਆਲਰੇਡੀ ਕਿ ਲੀਵ ਜਿਹੜੇ ਟੈਂਡਰ ਦੇ ਵਿੱਚ ਕਨਵਰਟ ਹੋ ਜਾਂਦੇ ਨੇ। ਸੋ ਜਦੋਂ ਵੀ ਇਹਦੇ ਵਿੱਚ ਇਨਸੈਕਟ ਨੇ ਐਂਟਰ ਕਰਨਾ ਆ, ਠੀਕ ਹੈ, ਪਿਕਚਰ ਦੀ ਜਿਹੜੀ ਓਪਨਿੰਗ ਉਹਦੇ ਥਰੂ, ਦੈਨ ਜਿਹੜਾ ਲਿਡ ਹੈ ਉਹਨੇ ਬੰਦ ਹੋ ਜਾਣਾ ਹੈ। ਠੀਕ ਹੈ। ਇਟ ਮੀਨਸ ਦੈਟ ਕਿ ਅਗਰ ਪਿਕਚਰ ਪਲਾਂਟ ਜਿਹੜੀ ਓਪਨਿੰਗ ਆ ਜਿੱਥੇ ਪਿਕਚਰ ਪਲਾਂਟ ਦੀ, ਉਹਦੇ ਵਿੱਚ ਇਨਸੈਕਟ ਬੈਠਾ, ਠੀਕ ਹੈ, ਦੈਨ ਕੀ ਹੋਣਾ ਆ, ਉਹਨੇ ਜਿਹੜੀ ਲਿਡ ਹੈ ਉਹਦੇ ਨਾਲ ਆਪਣੇ ਆਪ ਨੂੰ ਕਵਰ ਕਰ ਲੈਣਾ ਹੈ ਅਤੇ ਇਨਸੈਕਟ ਨੇ ਵਿੱਚ ਕੈਚ ਹੋ ਜਾਣਾ ਆ। ਸੋ ਕੀ ਹੁੰਦਾ ਹੈ ਕਿ ਜਿਹੜਾ ਪਲਾਂਟ ਹੈ ਦੈਨ ਉਹ ਡਾਈਜੈਸਟਿਵ ਯੂਜ਼ਸ ਜਿਹੜਾ ਉਹਨੂੰ ਸਕਰੀਟ ਕਰਦਾ ਆ, ਪੈਦਾ ਕਰਦਾ ਆ। ਜਿਹੜਾ ਡਾਈਜੈਸਟਿਵ ਯੂਜ਼ਸ ਪੈਦਾ ਕਰਦਾ ਆ ਉਹ ਉਸ ਇਨਸੈਕਟ ਨੂੰ ਡਾਈਜੈਸਟ ਕਰਨ ਵਿੱਚ ਮਦਦ ਕਰਦੇ ਨੇ। ਠੀਕ ਹੈ। ਜਿਵੇਂ ਅਸੀਂ ਭੋਜਨ ਖਾਂਦੇ ਹਾਂ, ਸਾਡੇ ਕੁਝ ਯੂਜ਼ਸ ਡਾਈਜੈਸਟਿਵ ਯੂਜ਼ਸ ਸਕਰੀਟ ਹੁੰਦੇ ਨੇ, ਉਹ ਸਾਡੇ ਭੋਜਨ ਨੂੰ ਡਾਈਜੈਸਟ ਕਰਨ ਵਿੱਚ ਮਦਦ ਕਰਦੇ ਨੇ। ਸੇਮ ਐਜ਼ ਲਾਈਕ ਦੈਟ ਉਸ ਪਲਾਂਟ ਦੇ ਵਿੱਚ ਕੀ ਹੋਏਗਾ, ਕਿਹੜਾ ਪਲਾਂਟ ਹੈ ਡਾਈਜੈਸਟਿਵ ਯੂਜ਼ਸ ਸਕਰੀਟ ਕਰੇਗਾ ਜਿਹੜਾ ਕਿ ਉਸ ਇਨਸੈਕਟ ਨੂੰ ਡਾਈਜੈਸਟ ਕਰਨ ਵਿੱਚ ਮਦਦ ਕਰੇਗਾ। ਨੈਕਸਟ ਆ ਗਿਆ ਵੀਨਸ ਫਲਾਈਟਰੈਪ। ਵੀਨਸ ਫਲਾਈਟਰੈਪ ਜਿਹੜਾ ਆ ਇਹਦੇ ਵਿੱਚ ਕੀ ਹੁੰਦਾ ਆ ਕਿ ਹਰ ਇੱਕ ਲੀਫ ਜਿਹੜਾ ਆ ਉਹਦੇ ਐਜਿਸ ਦੇ ਉੱਪਰ ਛੋਟੇ ਛੋਟੇ ਲੌਂਗ ਪੁਆਇੰਟਡ ਹੇਅਰਸ ਹੁੰਦੇ ਨੇ, ਜਿਵੇਂ ਛੋਟੇ ਛੋਟੇ ਕੰਢੇ ਹੁੰਦੇ ਨੇ, ਇਸ ਤਰ੍ਹਾਂ ਹੁੰਦਾ ਆ। ਸੋ ਜਿਹੜਾ ਇਸ ਵਿੱਚ ਲੀਫ ਦਾ ਲੈਮੀਨਾ ਆ ਉਹ ਡਿਵਾਈਡਡ ਕੀਤਾ ਹੁੰਦਾ 2 ਪਾਰਟਸ ਦੇ ਵਿੱਚ। ਇੱਕ ਮਿਡਰਿਬ ਹੋ ਗਿਆ ਅਤੇ ਦੂਸਰਾ ਜਿਹੜਾ ਆ ਮਿਡਰਿਬ ਜਿਹੜੀ ਉਹ ਐਕਟ ਐਜ਼ ਅ ਹਿੰਗ ਹੁੰਦਾ, ਕੋਈ ਜੋੜ। ਠੀਕ ਹੈ। ਉਸ ਜੋੜ ਦੀ ਤਰ੍ਹਾਂ ਕੰਮ ਕਰਦੀ ਹੈ। ਜਦੋਂ ਵੀ ਇਨਸੈਕਟ ਉਹਦੇ ਵਿੱਚ ਐਂਟਰ ਹੁੰਦਾ ਆ, ਜਿਹੜਾ ਲੀਫ ਹੈ ਉਹ ਕਲੋਜ਼ ਹੋ ਜਾਂਦਾ ਆ ਅਤੇ ਜਿਹੜੇ ਯੂਜ਼ਸ ਨੇ ਉਹ ਸਕਰੀਟ ਹੁੰਦੇ ਨੇ ਪਲਾਂਟ ਦੁਆਰਾ, ਅਤੇ ਇਸ ਜਿਹੜਾ ਇਨਸੈਕਟ ਅੰਦਰ ਐਂਟਰ ਹੋਇਆ ਉਹਨੂੰ ਡਾਈਜੈਸਟ ਕਰ ਲਿਆ ਜਾਂਦਾ ਹੈ। ਠੀਕ ਹੈ। ਸੋ ਵੀਨਸ ਫਲਾਈਟਰੈਪ ਜਿਹੜਾ ਆ ਉਹ ਇੱਕ ਕਲਚਰ ਦੀ ਤਰ੍ਹਾਂ ਹੁੰਦਾ ਹੈ, ਜਿਵੇਂ ਆਮ ਲੇਡੀਜ਼ ਯੂਜ਼ ਕਰਦੀਆਂ, ਉਸ ਕਲਚਰ ਦੀ ਤਰ੍ਹਾਂ ਹੁੰਦਾ ਆ ਕਿ ਜਦੋਂ ਵੀ ਕੋਈ ਵੀ ਇਨਸੈਕਟ ਬੈਠਾ ਉਹਨੇ ਆਪਣੇ ਦੋਨੇ ਸਾਈਡਸ ਨੂੰ ਕਲੋਜ਼ ਕਰ ਲੈਣਾ ਹੈ। ਇਸ ਤਰ੍ਹਾਂ ਦੀ ਸ਼ੇਪ ਹੁੰਦੀ ਹੈ ਇਹਦੀ। ਜਦੋਂ ਵੀ ਕੋਈ ਵੀ ਇਨਸੈਕਟ ਉਹਦੇ ਵਿੱਚ ਬੈਠਾ ਉਹਨੇ ਆਪਣੇ ਆਪ ਨੂੰ ਇਸ ਤਰ੍ਹਾਂ ਲਿਡਸ ਨੂੰ ਕਲੋਜ਼ ਕਰ ਲੈਣਾ ਹੈ। ਨੈਕਸਟ ਹੈ ਗਿਆ ਬਲੈਡਰਵੋਰਟ। ਬਲੈਡਰਵੋਰਟ ਜਿਹੜਾ ਇੱਕ ਪਲਾਂਟ ਹੈ, ਠੀਕ ਹੈ, ਜਿਹਦੇ ਲੀਵਸ ਜਿਹੜੇ ਨੇ ਬਹੁਤ ਜ਼ਿਆਦਾ ਸੈਗਮੈਂਟਡ ਹੋਏ ਹੁੰਦੇ ਨੇ। ਠੀਕ ਹੈ। ਡਿਵਾਈਡਡ ਹੋਏ ਹੁੰਦੇ ਨੇ। ਸੋ ਕੁਝ ਇਹਦੇ ਸੈਗਮੈਂਟਸ ਜਿਹੜੇ ਨੇ ਉਹ ਬਲੈਡਰ ਫਾਰਮ ਕਰਦੇ ਨੇ। ਠੀਕ ਹੈ। ਹਰ ਇੱਕ ਬਲੈਡਰ ਜਿਹੜਾ ਹੈ ਉਹ ਹੋਲੋ ਚੈਂਬਰ ਹੁੰਦਾ ਆ, ਜਿਹਦੀ ਇੱਕ ਓਪਨਿੰਗ ਹੁੰਦੀ ਹੈ। ਹੋਲੋ ਮਤਲਬ ਖਾਲੀ, ਚੈਂਬਰ ਮਤਲਬ ਇੱਕ ਪਾਰਟ। ਠੀਕ ਹੈ। ਜਿਹਦੀ ਆਪਣੀ ਇੱਕ ਓਪਨਿੰਗ ਹੁੰਦੀ ਹੈ। ਇਸ ਓਪਨਿੰਗ ਨੂੰ ਮਾਊਥ ਕਿਹਾ ਜਾਂਦਾ ਆ। ਠੀਕ ਹੈ। ਸੋ
ਓਪਨਿੰਗ ਜਿਹੜੀ ਆ ਉਹਦੇ ਇੱਕ ਇਹ ਡੋਰ ਹੁੰਦਾ ਆ ਜਿਹੜਾ ਉਸ ਇਨਸੈਕਟ ਨੂੰ ਜਾਂ ਛੋਟੀਆਂ ਮੱਖੀਆਂ ਨੂੰ ਅੰਦਰ ਜਾਣ ਵਿੱਚ ਮਦਦ ਕਰਦਾ ਆ। ਠੀਕ ਹੈ, ਤੁਸੀਂ ਆਪਣੀ ਬੁੱਕਸ ਦੇ ਉੱਪਰ ਪਿਕਚਰ ਦੇਖ ਸਕਦੇ ਹੋ। ਠੀਕ ਹੈ, ਇੱਕ ਵਾਰੀ ਜਦੋਂ ਉਹਦੇ ਵਿੱਚ ਇਨਸੈਕਟ ਐਂਟਰ ਹੋ ਗਿਆ ਦੈਨ ਉਹ ਇਨਸੈਕਟ ਜਿਹੜਾ ਆ ਉਹ ਬਾਹਰ ਨਹੀਂ ਆ ਸਕਦਾ ਅਤੇ ਉਹ ਜਿਹੜਾ ਆ ਡਾਈਜੈਸਟ ਹੋ ਜਾਏਗਾ ਪਲਾਂਟ ਦੇ ਵਿੱਚ ਹੀ। ਠੀਕ ਹੈ, ਇਹ ਸੀ ਮੋਡੀਫਿਕੇਸ਼ਨ ਆਫ ਲੀਵਸ ਇਨ ਇਨਸੈਕਟੀਵੋਰਸ ਪਲਾਂਟ। ਇਹ ਤਿੰਨੋਂ ਜਿਹੜੇ ਪਲਾਂਟਸ ਨੇ ਇਨਸੈਕਟੀਵੋਰਸ ਪਲਾਂਟਸ ਨੇ, ਇਨਸੈਕਟਸ ਨੂੰ ਡਾਈਜੈਸਟ ਕਰਕੇ ਆਪਣਾ ਭੋਜਨ ਪ੍ਰਾਪਤ ਕਰਦੇ ਨੇ। ਨੈਕਸਟ ਆ ਗਿਆ ਵੈਜੀਟੇਟਿਵ ਪ੍ਰੋਪੇਗੇਸ਼ਨ ਇਨ ਲੀਵਸ। ਹੁਣ ਵੈਜੀਟੇਟਿਵ ਪ੍ਰੋਪੇਗੇਸ਼ਨ ਕਿਵੇਂ ਹੁੰਦੀ ਹੈ? ਸੋ ਕਹਿੰਦੇ ਨੇ ਕਿ ਵੈਜੀਟੇਟਿਵ ਪ੍ਰੋਪੇਗੇਸ਼ਨ ਜਿਹੜੀ ਹੈ ਮੋਸਟਲੀ ਜਿਹੜੇ ਪਲਾਂਟਸ ਨੇ ਜਿਵੇਂ ਬਰਾਇਓਫਾਈਲਮ ਐਂਡ ਬੇਗੋਨੀਆ, ਠੀਕ ਹੈ, ਇਹਨਾਂ ਪਲਾਂਟਸ ਦੇ ਵਿੱਚ ਹੁੰਦੀ ਆ। ਜਿਹੜੀਆਂ ਬਰਡਸ ਨੇ, ਠੀਕ ਹੈ, ਬਰਾਇਓਫਾਈਲਮ ਦੇ ਵਿੱਚ ਕੀ ਹੁੰਦਾ ਆ ਕਿ ਜਿਹੜੀਆਂ ਬਰਡਸ ਨੇ ਉਹ ਨੋਚਸ ਦੇ ਮਾਰਜਿਨਸ ਦੇ ਲੀਵ ਦੇ ਮਾਰਜਿਨਸ ਦੇ ਉੱਪਰ ਪ੍ਰੈਜ਼ੈਂਟ ਹੁੰਦੀਆਂ ਨੇ। ਠੀਕ ਹੈ, ਮਾਰਜਿਨ ਪਤਾ ਕਿਨਾਰਾ ਜਿਹੜਾ ਬਾਹਰ ਵਾਲੀ ਸਾਈਡ ਵੱਲ ਹੁੰਦਾ ਆ। ਜਿਹੜੀਆਂ ਪਲਾਂਟਲੈਟਸ ਨੇ, ਠੀਕ ਹੈ, ਇਸ ਪਲਾਂਟ ਦੀਆਂ ਉਹ ਬਰਡਸ ਦੇ ਵਿੱਚ ਡਿਵੈਲਪ ਹੋ ਜਾਂਦੀਆਂ ਨੇ। ਦੈਨ ਕੀ ਹੁੰਦਾ ਹੈ ਕਿ ਇਹ ਜਿਹੜੀ ਬਰਡ ਜਿਹੜੀ ਡਿਵੈਲਪ ਹੋਈ ਆ ਆਪਣੇ ਪੇਰੈਂਟ ਪਲਾਂਟ ਦੇ ਨਾਲੋਂ ਅਲੱਗ ਹੋ ਜਾਂਦੀ ਹੈ। ਠੀਕ ਹੈ, ਪੇਰੈਂਟ ਪਲਾਂਟ ਨਾਲੋਂ ਅਲੱਗ ਹੋ ਕੇ ਇੱਕ ਨਿਊ ਪਲਾਂਟ ਵਿੱਚ ਜਿਹੜੀ ਆ ਡਿਵੈਲਪ ਹੋ ਜਾਂਦੀ ਹੈ। ਠੀਕ ਹੈ, ਈਵਨ ਕਿ ਅਗਰ ਇਹਦਾ ਇੱਕ ਲੀਫ ਜਿਹੜਾ ਆ ਉਹ ਵੀ ਮਿੱਟੀ ਦੇ ਗਿੱਲੀ ਮਿੱਟੀ ਦੇ ਵਿੱਚ ਡਿੱਗ ਪਏ ਉਹ ਵੀ ਇੱਕ ਜਿਹੜਾ ਆ ਨਵੇਂ ਪਲਾਂਟ ਦੇ ਵਿੱਚ ਜਿਹੜਾ ਡਿਵੈਲਪ ਹੋ ਜਾਏਗਾ। ਸੋ ਇਹ ਹੈ ਵੈਜੀਟੇਟਿਵ ਪ੍ਰੋਪੇਗੇਸ਼ਨ ਇਨ ਦਾ ਲੀਵਸ, ਮੀਨਸ ਇੱਕ ਲੀਵ ਤੋਂ ਹੀ ਜਿਹੜਾ ਆ ਇੱਕ ਨਵਾਂ ਪਲਾਂਟ ਬਣ ਰਿਹਾ ਆ। ਨੈਕਸਟ ਅਸੀਂ ਗੱਲ ਕਰਾਂਗੇ ਫਲਾਰ, ਠੀਕ ਹੈ, ਉਹਦੇ ਪਾਰਟਸ ਦੇ ਬਾਰੇ। ਸੋ ਸਾਨੂੰ ਪਤਾ ਹੈ ਕਿ ਜਿੰਨੇ ਵੀ ਪਲਾਂਟਸ ਨੇ ਉਹਦੇ ਵਿੱਚ ਫਲਾਰ ਜਿਹੜਾ ਆ ਸਭ ਤੋਂ ਇੰਪੋਰਟੈਂਟ ਪਾਰਟ ਹੈ, ਕਿਉਂਕਿ ਫਲਾਰ ਇੱਕ ਜਿਹੜਾ ਆ ਉਹ ਰੀਪਰੋਡਕਟਿਵ ਪਾਰਟ ਹੁੰਦਾ ਆ ਪਲਾਂਟ ਦੇ ਵਿੱਚ। ਠੀਕ ਹੈ, ਸੋ ਫਲਾਰ ਹਮੇਸ਼ਾ ਬੜੇ ਸੋਹਣੇ ਹੁੰਦੇ ਨੇ, ਬਿਊਟੀਫੁਲ ਹੁੰਦੇ ਨੇ ਅਤੇ ਕਲਰਫੁੱਲ ਹੁੰਦੇ ਨੇ। ਠੀਕ ਹੈ, ਸੋ ਇਹ ਜਿਹੜੇ ਡਿਵੈਲਪ ਹੁੰਦੇ ਨੇ ਫਲੋਰਲ ਬਰਡਸ ਆਫ ਦੀ ਸਟੈਮ। ਕੋਈ ਵੀ ਪਲਾਂਟ ਉਹਦੀ ਸਟੈਮ ਜਿਹੜੇ ਫਲੋਰਲ ਬਰਡਸ ਨੇ ਉਹਨਾਂ ਤੋਂ ਅਰਾਈਜ਼ ਹੁੰਦੇ ਨੇ। ਠੀਕ ਹੈ, ਫਲੋਰਲ ਬਰਡਸ ਇੱਕ ਪਾਰਟ ਦਾ ਪਲਾਂਟ ਹੈ ਜਿੱਥੋਂ ਫਲਾਰ ਬਣਦੇ ਨੇ। ਠੀਕ ਹੈ, ਜਿਹੜੇ ਫਲਾਰਸ ਨੇ ਉਹਨਾਂ ਦੇ ਸ਼ੇਪ ਵੀ ਡਿਫਰੈਂਟ ਹੁੰਦਾ ਆ, ਸਾਈਜ਼ ਵੀ ਡਿਫਰੈਂਟ ਹੁੰਦਾ ਹੈ ਅਤੇ ਕਲਰਸ ਵੀ ਡਿਫਰੈਂਟ ਹੁੰਦੇ ਨੇ। ਅਤੇ ਹੁਣ ਫਲਾਰ ਦਾ ਕੰਮ ਕੀ ਹੈ ਕਿ ਇਹਨੇ ਫਰੂਟ ਅਤੇ ਸੀਡਸ ਇਹਨਾਂ ਦੋਨਾਂ ਨੂੰ ਪ੍ਰੋਡਿਊਸ ਕਰਨਾ ਹੁੰਦਾ ਹੈ। ਠੀਕ ਹੈ, ਕਿਵੇਂ ਕਰਦਾ ਹੈ, ਕੀ ਹੁੰਦਾ ਹੈ, ਕਿਹੜੇ ਕਿਹੜੇ ਪਾਰਟਸ ਨੇ ਉਹ ਅਸੀਂ ਜਾਣਾਂਗੇ। ਸੋ ਹੁਣ ਅਸੀਂ ਐਕਸਪਲੇਨ ਕਰਾਂਗੇ ਪਾਰਟਸ ਆਫ ਅ ਫਲਾਰ। ਸੋ ਯੂਜ਼ਲੀ ਫਲਾਰ ਦੇ 4 ਪਾਰਟਸ ਹੁੰਦੇ ਨੇ, ਕਾਇਲੈਕਸ, ਕੋਰੋਲਾ, ਐਂਡਰੋਸ਼ੀਅਮ ਐਂਡ ਜ਼ੈਨੋਸ਼ੀਅਮ। ਠੀਕ ਹੈ, ਇਹ ਸਾਰੇ ਜਿਹੜੇ ਪਾਰਟਸ ਨੇ ਇਹ ਇੱਕ ਕੰਸੈਂਟਰਿਕ ਰਿੰਗਸ ਦੇ ਵਿੱਚ ਅਰੇਂਜ ਹੁੰਦੇ ਨੇ। ਸੋ ਸਭ ਤੋਂ ਪਹਿਲੇ ਅਸੀਂ ਗੱਲ ਕਰਾਂਗੇ ਕੈਲੈਕਸ। ਸੋ ਕੈਲੈਕਸ ਕੀ ਕਹਿੰਦੇ ਨੇ ਕਿ ਸਭ ਤੋਂ ਆਊਟਰਮੋਸਟ ਰੋਲ ਹੈ। ਠੀਕ ਹੈ, ਇਹ ਸੈਪਲਸ ਤੋਂ ਬਣਿਆ ਹੁੰਦਾ ਆ। ਠੀਕ ਹੈ, ਸੈਪਲਸ ਤੋਂ ਜਿਹੜੀਆਂ ਸਾਨੂੰ ਫਲਾਰ ਦੇ ਬਾਹਰ ਸੈਪਲਸ ਦਿਖਦੀਆਂ ਨੇ ਉਹਨਾਂ ਤੋਂ ਬਣਿਆ ਹੁੰਦਾ ਆ, ਜਿਹੜੀਆਂ ਕਿ ਗਰੀਨ ਕਲਰ ਦੀਆਂ ਹੁੰਦੀਆਂ ਨੇ। ਠੀਕ ਹੈ, ਜਦੋਂ ਵੀ ਤੁਸੀਂ ਕੋਈ ਫਲਾਰ ਦੇਖਦੇ ਹੋ ਉਹਦੇ ਬਾਹਰ ਵਾਲੀ ਸਾਈਡ ਵੱਲ ਨੀਚੇ ਗਰੀਨ ਕਲਰ ਦੇ ਲੀਵਸ ਦੇ ਸਾਈਡ 'ਤੇ ਹੁੰਦੇ ਨੇ, ਉਹਨੂੰ ਬੋਲਦੇ ਨੇ ਸੈਪਲਸ। ਠੀਕ ਹੈ, ਸੈਪਲਸ ਜਿਹੜਾ ਆ ਉਹਦਾ ਕੰਮ ਕੀ ਆ ਕਿ ਉਹਨੇ ਫਲਾਰ ਦੇ ਇੰਟਰਨਲ ਪਾਰਟਸ ਨੂੰ ਪ੍ਰੋਟੈਕਟ ਕਰਨਾ ਹੁੰਦਾ ਹੈ। ਠੀਕ ਹੈ, ਡਿਊਰਿੰਗ ਇਟਸ ਬਡ ਸਟੇਜ, ਜਦੋਂ ਬਡ ਫਾਰਮੇਸ਼ਨ ਹੁੰਦੀ ਹੈ ਉਦੋਂ ਉਹਨੂੰ ਪ੍ਰੋਟੈਕਟ ਕਰਨਾ ਹੁੰਦਾ ਹੈ। ਨੈਕਸਟ ਆ ਗਿਆ ਕੋਰੋਲਾ। ਠੀਕ ਹੈ, ਕੋਰੋਲਾ ਕੀ ਹੈ, ਇੱਕ ਇਹ ਸੈਕਿੰਡ ਰੋਲ ਹੈ। ਠੀਕ ਹੈ, ਇਹ ਕੰਸਿਸਟ ਹੁੰਦਾ ਹੈ ਪੈਟਲਸ ਤੋਂ। ਠੀਕ ਹੈ, ਪੈਟਲਸ ਕੀ ਹੁੰਦੀਆਂ ਨੇ ਬਰਾਈਟਲੀ ਕਲਰਡ, ਜਿੰਨੇ ਵੀ ਫਲਾਵਰਸ ਨੇ ਜਿਹੜਾ ਉਹਦਾ ਕਲਰਡ ਪਾਰਟ ਹੁੰਦਾ ਹੈ ਦੈਟ ਆਰ ਕਾਲਡ ਦਾ ਪੈਟਲਸ। ਠੀਕ ਹੈ, ਸੋ ਪੈਟਲਸ ਦਾ ਵੀ ਕੀ ਕੰਮ ਹੈ ਕਿ ਇਹਨਾਂ ਨੇ ਫਲਾਰ ਦੇ ਰੀਪਰੋਡਕਟਿਵ ਪਾਰਟਸ ਨੂੰ ਪ੍ਰੋਟੈਕਟ ਕਰਨਾ ਹੁੰਦਾ ਆ। ਠੀਕ ਹੈ, ਸੋ ਇੱਕ ਇਹਨਾਂ ਦਾ ਹੋਰ ਫੰਕਸ਼ਨ ਹੈ। ਠੀਕ ਹੈ, ਪੈਟਲਸ ਕੀ ਕਰਦੀਆਂ ਨੇ, ਕਲਰਫੁੱਲ ਹੁੰਦੀਆਂ ਨੇ। ਸੋ ਕਲਰਫੁੱਲ ਹੋਣ ਦਾ ਕਰਕੇ ਜਿਹੜੇ ਇਨਸੈਕਟਸ ਨੇ ਆਪਣੇ ਵੱਲ ਅਟਰੈਕਟ ਕਰਦੀਆਂ ਨੇ, ਬਟਰਫਲਾਈਜ਼ ਨੂੰ ਅਟਰੈਕਟ ਕਰਦੀਆਂ ਨੇ, ਬੀਜ਼ ਨੂੰ ਅਟਰੈਕਟ ਕਰਦੀਆਂ ਨੇ। ਠੀਕ ਹੈ, ਜਿਹੜੀਆਂ ਕਿ ਉਹਦੀ ਪੋਲੀਨੇਸ਼ਨ ਵਿੱਚ ਮਦਦ ਕਰਦੀਆਂ ਨੇ। ਪੋਲੀਨੇਸ਼ਨ ਟੌਪਿਕ ਕੀ ਹੁੰਦਾ ਹੈ ਅਸੀਂ ਨੈਕਸਟ ਪੜ੍ਹਾਂਗੇ। ਠੀਕ ਹੈ, ਸੋ ਇਹ ਸੀ 2 ਪਾਰਟਸ ਕੈਲੈਕਸ ਐਂਡ ਕੋਰੋਲਾ। ਦੈਨ ਤੁਸੀਂ ਆਪਣੀ ਬੁੱਕ ਦੇ ਉੱਪਰ ਵੀ ਡਾਇਗਰਾਮ ਸਾਈਡ ਬਾਏ ਸਾਈਡ ਦੇਖ ਸਕਦੇ ਹੋ। ਦੈਨ ਨੈਕਸਟ ਪਾਰਟ ਆ ਗਿਆ ਇਹਦਾ ਐਂਡਰੋਸ਼ੀਅਮ। ਐਂਡਰੋਸ਼ੀਅਮ ਕਹਿੰਦੇ ਨੇ 3rd ਰੋਲ ਹੁੰਦਾ ਆ। ਇਹ ਐਂਡਰੋਸ਼ੀਅਮ ਜਿਹੜਾ ਆ ਇਹ ਮੇਲ ਰੀਪਰੋਡਕਟਿਵ ਪਾਰਟ ਹੁੰਦਾ ਆ ਫਲਾਰ ਦਾ। ਠੀਕ ਹੈ, ਮੇਲ ਰੀਪਰੋਡਕਟਿਵ ਪਾਰਟ ਹੁੰਦਾ ਆ। ਇਹ ਬਣਿਆ ਹੁੰਦਾ ਆ ਸਟੈਮਨ ਤੋਂ। ਠੀਕ ਹੈ, ਸੋ ਸਟੈਮਨ ਦੇ ਅੱਗੇ 2 ਪਾਰਟਸ ਹੁੰਦੇ ਨੇ, ਫਿਲਾਮੈਂਟ ਐਂਡ ਐਂਥਰ। ਸੋ ਲੈਟਸ ਆਈ ਹੈਵ ਟੂ ਮੇਕ ਦੀ ਡਾਇਗਰਾਮ ਹੇਅਰ। ਸੋ ਇਹ ਸਟਰਕਚਰ ਨੂੰ ਬੋਲਦੇ ਨੇ
इस स्ट्रक्चर बोलते हैं स्टैमन। ठीक है, स्टैमन के दो पार्ट्स होंगे ने, एक होंदा है फिलामेंट। फिलामेंट जिहड़ा आ वो थिन होंदा आ, यह थिन पार्ट लॉन्ग होंदा आ ते नैरो होंदा आ, इनू बोलते हैं फिलामेंट। ठीक है, तो जिहड़ी दो लॉब्ड स्ट्रक्चर्स होंदियां ने इनू बोलते हैं एंथर। ठीक है, एंथर जिहड़ा आ वो बनया होंदा है छोटे छोटे पार्टिकल्स तो, इहदे छोटे छोटे पार्टिकल्स होंदे ने जिन्हों बोलते हैं पॉलन ग्रेन्स। पॉलीनेशन के जिहड़े पॉलन ग्रेन्स ने उन्हां दी ट्रांसफरेशन होंदी है, ट्रांसफॉर्मेशन होंदी है। ठीक है, सो जिहड़ियां मेल रिप्रोडक्टिव सैल्स ने जां गैमीट्स ने, ठीक है, वो इस इन्हां पॉलन ग्रेन्स दे विच प्रेजेंट होंदियां ने। ठीक है, नैक्सट आ गया जेनोशियम पार्ट। जेनोशियम कहते हैं कि इंटरमोस्ट जिहड़ा पार्ट होंदा आ, ठीक है, ये फीमेल रिप्रोडक्टिव पार्ट होंदा आ। ठीक है, एंड्रोशियम की सी मेल रिप्रोडक्टिव पार्ट, मेल रिप्रोडक्टिव पार्ट। बट जिहड़ा जेनोशियम है, ठीक है, वो हैगा आ फीमेल रिप्रोडक्टिव पार्ट। ठीक है, सो फीमेल रिप्रोडक्टिव पार्ट जिहड़ा आ वो बनया होंदा आ कार्पल्स। ठीक है, कार्पल्स तो एक कद तो बनया होंदा आ कार्पेल्स तो जां पिस्टल्स तो। सो कार्पल दे अगे तीन पार्ट्स होंदे ने। ठीक है, कार्पल दे पार्ट होंदे ने पहला स्टिग्मा, स्टाइल एंड ओवरी। ठीक है, कार्पल दे अगे तीन पार्ट्स होंदे ने स्टिग्मा, स्टाइल एंड ओवरी। ठीक है, सो सिंपली मैं तुहानूं इत्थे डायग्राम ड्रॉ कर दिंदी हां साइड ते। ठीक है, यह जी ओपनिंग है इनू बोलते हैं स्टिग्मा। ठीक है, यह जी नीचे नू थिन जी आ रही है स्टॉक इनू बोलते हैं स्टाइल। यह जी गोल स्ट्रक्चर है इनू बोलते हैं ओवरी। ठीक है, सो हुण असीं इहदे काम देखांगे। कहंदे ने कि जिहड़ा स्वोलन पार्ट हुंदा आ, ठीक है, सब तो बेस के उपर, ठीक है, कार्पल दा उहनूं बोलते हैं ओवरी। ठीक है, ओवरी की होंदा है इहदे विच छोटे छोटे समॉल एग्स प्रेजेंट होंदे ने। ठीक है, इस तरह होणगे छोटे छोटे समॉल एग्स होणगे। ठीक है, जिन्हां नूं बोल दिंदे ने ओव्यूल्स। ठीक है, ओवरी दे विच की होणगे ओव्यूल्स होणगे। ठीक है, ते इह जिहड़े ओव्यूल्स ने ये की ने, ठीक है, जिहड़े रिप्रोडक्शन दे विच करनगे। दैन एक ट्यूब लाइक स्ट्रक्चर दी अराइज हो रही है, उपर वाल नूं बोलदे ने स्टाइल, ते जिहड़ी ए स्ट्रक्चर है जिहड़ी बाहर वाल नूं एक्सटेंडेड है इनू बोल दिंदे ने स्टिग्मा। ठीक है, ऐसी जेनोशियम, ठीक है, इहदी स्ट्रक्चर है। जेनोशियम विच जिहड़े ने कार्पल्स होंदे ने, कार्पल्स तो बनी होंदी है, कार्पल्स दे अगे पार्ट्स होंदे ने। ठीक है, स्टिग्मा, स्टाइल एंड ओवरी। ओवरी दे विच ओव्यूल्स प्रेजेंट होंदे ने। ठीक है, सो ये फीमेल रिप्रोडक्टिव सैल्स होंदे ने। ठीक है, सो ऐसी मेल रिप्रोडक्टिव, ठीक है, ऑर्गनस इहदे विच की सी कि पोलन ग्रेन्स होंदे ने, एंथर होंदा है, फिलामेंट होंदी है। ठीक है, सो कहंदे ने कि जिहड़ा फ्लावर है उस स्टैम दे नाल अटैच होंदा आ जी। ठीक है, बाय आ स्टॉक, जिन्होंने पैडिसल भी कह देंगे, स्टॉक और पैडिसल। तो जिन्ना फ्लावर जिहड़े फ्लावर जिहड़े ने उन्हां कोल स्टॉक नहीं हुंदी उन्होंने बोल दिंदे ने ससाइल फ्लावर्स। ठीक है, उन्होंने की बोल दिंदे ने ससाइल फ्लावर्स। सो ये सी पार्ट्स ऑफ आ फ्लावर। नैक्सट असीं देखांगे टाइप्स ऑफ आ फ्लावर। हुण किहड़े टाइप्स के फ्लावर हुंदे ने। ठीक है, सो रिप्रोडक्टिव पार्ट्स के बेसिस पे, ठीक है, फ्लावर जिहड़े ने वो अलग डिफरेंट टाइप्स के हो सकते हैं। बाईसैक्शुअल फ्लावर एंड यूनिसैक्शुअल फ्लावर।
ਬਾਈ ਮੀਨ ਟੂ ਸੈਕਸ਼ੂਅਲ ਮੀਨ ਸੈਕਸਿਸ, ਠੀਕ ਹੈ। ਉਹ ਫਲਾਰ ਜਿਨ੍ਹਾਂ ਵਿੱਚ ਦੋਨੇ ਹੀ ਸੈਕਸ ਮੇਲ ਐਂਡ ਫੀਮੇਲ ਪ੍ਰੈਜੈਂਟ ਹੋਣ ਉਹਨਾਂ ਨੂੰ ਬੋਲ ਦਿੰਦੇ ਨੇ ਬਾਈਸੈਕਸ਼ੂਅਲ ਫਲਾਰਸ। ਐਂਡ ਯੂਨੀਸੈਕਸ਼ੂਅਲ ਫਲਾਰ, ਯੂਨੀ ਮਤਲਬ ਵਨ ਸਿੰਗਲ, ਠੀਕ ਹੈ। ਉਹ ਫਲਾਰਸ ਜਿਨ੍ਹਾਂ ਵਿੱਚ ਸਿਰਫ ਇੱਕ ਹੀ ਜਾਂ ਤਾਂ ਮੇਲ ਜਾਂ ਫਿਰ ਫੀਮੇਲ ਰਿਪਰੋਡਕਟਿਵ ਪਾਰਟ ਪ੍ਰੈਜੈਂਟ ਹੋਏ ਇਹਨਾਂ ਨੂੰ ਬੋਲ ਦਿੰਦੇ ਨੇ ਯੂਨੀਸੈਕਸ਼ੂਅਲ ਫਲਾਰ, ਠੀਕ ਹੈ। ਸੋ ਸਿੰਪਲੀ ਜਿਵੇਂ ਲਿਲੀ ਔਰ ਰੋਜ਼ ਹੋ ਗਿਆ, ਠੀਕ ਹੈ। ਇਹਨਾਂ ਫਲਾਰਸ ਵਿੱਚ ਕੀ ਹੁੰਦਾ ਆ ਕਿ ਦੋਨੇ ਮੇਲ ਐਂਡ ਫੀਮੇਲ ਰਿਪਰੋਡਕਟਿਵ ਪਾਰਟਸ ਪ੍ਰੈਜੈਂਟ ਹੁੰਦੇ ਨੇ। ਸੋ ਇਹਨਾਂ ਫਲਾਰਸ ਨੂੰ ਬਾਈਸੈਕਸ਼ੂਅਲ ਫਲਾਰਸ ਕਹਿੰਦੇ ਨੇ, ਠੀਕ ਹੈ। ਸੋ ਜਿਵੇਂ ਹੋ ਗਿਆ ਵਾਲਨਟ ਫਲਾਰ, ਠੀਕ ਹੈ। ਉਹਦੇ ਵਿੱਚ ਕੀ ਹੁੰਦਾ ਆ ਕਿ ਸਿਰਫ ਇੱਕ ਹੀ ਜਿਹੜਾ ਸੈਕਸ ਪ੍ਰੈਜੈਂਟ ਹੁੰਦਾ ਆ, ਇੱਕ ਪਲਾਂਟ ਦੇ ਉੱਪਰ ਇੱਕ ਹੀ ਤਰ੍ਹਾਂ ਦਾ ਸੈਕਸ ਪ੍ਰੈਜੈਂਟ ਹੋਏਗਾ, ਚਾਹੇ ਉਹ ਮੇਲ ਹੋਏਗਾ ਚਾਹੇ ਉਹ ਫੀਮੇਲ ਹੋਏਗਾ, ਉਹਨਾਂ ਨੂੰ ਬੋਲ ਦਿੰਦੇ ਨੇ ਯੂਨੀਸੈਕਸ਼ੂਅਲ ਫਲਾਰ, ਠੀਕ ਹੈ। ਸੋ ਅਗਰ ਅਸੀਂ ਗੱਲ ਕਰੀਏ ਔਨ ਦੀ ਬੇਸਿਸ ਆਫ ਨੰਬਰ ਆਫ ਰੋਲਸ, ਠੀਕ ਹੈ, ਕਿ ਕਾਇਲੈਕਸ, ਕੋਰੋਲਾ, ਐਂਡਰੋਸੀਅਮ, ਜੈਨੋਸੀਅਮ ਸਾਰਿਆਂ ਵਿੱਚ ਪ੍ਰੈਜੈਂਟ ਹੈ ਜਾਂ ਨਹੀਂ ਪ੍ਰੈਜੈਂਟ ਜਾਂ ਕੀ ਹੈ, ਉਸ ਹਿਸਾਬ ਦੇ ਨਾਲ ਦੋ ਤਰ੍ਹਾਂ ਦੇ ਫਲਾਰਸ ਹੁੰਦੇ ਨੇ। ਪਹਿਲਾ ਹੈਗਾ ਆ ਕੰਪਲੀਟ ਫਲਾਰ, ਦੂਸਰਾ ਹੈਗਾ ਆ ਇਨਕੰਪਲੀਟ ਫਲਾਰਸ, ਠੀਕ ਹੈ। ਉਹ ਫਲਾਰਸ ਜਿਨ੍ਹਾਂ ਵਿੱਚ ਸਾਰੇ ਹੀ ਰੋਲਸ ਪ੍ਰੈਜੈਂਟ ਹੋਣ, ਕਾਇਲੈਕਸ ਵੀ ਹੋਵੇ, ਕੋਰੋਲਾ ਵੀ ਹੋਵੇ, ਐਂਡਰੋਸੀਅਮ ਵੀ ਹੋਵੇ, ਜੈਨੋਸੀਅਮ ਵੀ ਹੋਏ, ਉਸ ਫਲਾਰ ਨੂੰ ਬੋਲ ਦਿੰਦੇ ਨੇ ਕੰਪਲੀਟ ਫਲਾਰ, ਠੀਕ ਹੈ। ਕੁਝ ਐਗਜ਼ਾਮਪਲਸ ਨੇ ਇਹਦੀਆਂ, ਜਿਵੇਂ ਹਬਿਸਕਸ ਫਲਾਰ। ਹਬਿਸਕਸ ਫਲਾਰ ਦੇ ਵਿੱਚ ਜਿਹੜਾ ਆ ਸਾਰੇ ਹੀ ਪਾਰਟਸ ਪ੍ਰੈਜੈਂਟ ਹੁੰਦੇ ਨੇ, ਕਾਇਲੈਕਸ ਵੀ ਹੁੰਦਾ ਆ, ਕੋਰੋਲਾ ਵੀ ਹੁੰਦਾ ਆ, ਜ਼ੈਨੋਸੀਅਮ ਵੀ ਹੁੰਦਾ ਹੈ ਅਤੇ ਐਂਡਰੋਸੀਅਮ ਵੀ ਹੁੰਦਾ ਹੈ। ਸੋ ਇਨਕੰਪਲੀਟ ਫਲਾਰ ਦੇ ਵਿੱਚ ਆ ਜਾਂਦਾ ਆ, ਠੀਕ ਹੈ, ਕਿ ਉਹ ਫਲਾਰ ਜਿਹਦੇ ਵਿੱਚ ਕਿਸੇ ਵੀ ਇੱਕ ਪਾਰਟ ਦਾ ਐਬਸੈਂਸ ਹੋਵੇ, ਕੋਈ ਵੀ ਇੱਕ ਪਾਰਟ ਜਿਹੜਾ ਐਬਸੈਂਟ ਹੋਏ, ਠੀਕ ਹੈ, ਜਾਂ ਇੱਕ ਹੋਏ ਜਾਂ ਇੱਕ ਤੋਂ ਜ਼ਿਆਦਾ ਹੋਏ, ਠੀਕ ਹੈ, ਉਹਨੂੰ ਬੋਲ ਦਿੰਦੇ ਨੇ ਇਨਕੰਪਲੀਟ ਫਲਾਰਸ। ਜਿਵੇਂ ਬੈਗੋਨੀਆ, ਠੀਕ ਹੈ। ਬੈਗੋਨੀਆ ਇੱਕ ਟਾਈਪ ਫਲਾਰ ਹੈ ਜਿਹਦੇ ਵਿੱਚ ਜਿਹੜੇ ਪਾਰਟਸ ਨੇ ਉਹ ਮਿਸਿੰਗ ਹੁੰਦੇ ਨੇ। ਸੋ ਨੈਕਸਟ ਆ ਗਿਆ ਫੰਕਸ਼ਨਸ ਆਫ ਅ ਫਲਾਰ, ਠੀਕ ਹੈ। ਅਸੀਂ ਪਹਿਲੇ ਪੜ੍ਹ ਚੁੱਕੇ ਹਾਂ ਜਿਹੜਾ ਫਲਾਰ ਹੈ ਉਹ ਰੀਪਰੋਡਕਟਿਵ ਪਾਰਟ ਹੈ ਪਲਾਂਟ ਦਾ, ਠੀਕ ਹੈ। ਸੋ ਇਹਦਾ ਫੰਕਸ਼ਨ ਕੀ ਹੈ ਕਿ ਇਹਨੇ ਪ੍ਰੋਡਿਊਸ ਕਰਨਾ ਹੁੰਦਾ ਹੈ ਸੀਡਸ ਅਤੇ ਫਰੂਟਸ, ਠੀਕ ਹੈ। ਜਦੋਂ ਸੀਡਸ ਪ੍ਰੋਡਿਊਸ ਕਰੇਗਾ, ਸੀਡਸ ਨੇ ਜਿਹੜੇ ਨੇ ਉਹ ਜਰਮੀਨੇਟ ਹੋ ਕੇ ਇੱਕ ਨਿਊ ਪਲਾਂਟ ਜਿਹੜਾ ਆ ਉਹਨੂੰ ਪ੍ਰੋਡਿਊਸ ਕਰਨਗੇ, ਠੀਕ ਹੈ। ਸੋ ਹੋਰ ਫਲਾਰ ਦੇ ਫੰਕਸ਼ਨ ਕੀ ਨੇ ਕਿ ਇਹਨੂੰ ਡੈਕੋਰੇਸ਼ਨ ਦੇ ਲਈ ਵਰਤਿਆ ਜਾਂਦਾ ਆ। ਫਲਾਰ ਤੋਂ ਅਸੀਂ ਕੁਝ ਜਿਹੜੀਆਂ ਨੇ ਖਾਣ ਲਈ ਚੀਜ਼ਾਂ ਵੀ ਬਣਾਉਂਦੀਆਂ ਨੇ, ਜਿਵੇਂ ਗੁਲਕੰਦ, ਠੀਕ ਹੈ। ਰੋਜ਼ਸ ਤੋਂ ਗੁਲਕੰਦ ਬਣਾਈ ਜਾਂਦੀ ਹੈ, ਠੀਕ ਹੈ। ਸੋ ਹੁਣ ਨੈਕਸਟ ਅਸੀਂ ਗੱਲ ਕਰਾਂਗੇ ਰੀਪਰੋਡਕਸ਼ਨ ਇਨ ਪਲਾਂਟਸ। ਪਲਾਂਟਸ ਵਿੱਚ ਰੀਪਰੋਡਕਸ਼ਨ ਜਿਹੜੀ ਹੈ ਉਹ ਕਿਵੇਂ ਹੁੰਦੀ ਹੈ, ਉਹਦੇ ਰਿਲੇਟਡ ਗੱਲ ਕਰਾਂਗੇ ਅਸੀਂ। ਸੋ ਸਾਨੂੰ ਪਤਾ ਹੈ ਕਿ ਰੀਪਰੋਡਕਸ਼ਨ ਜਿਹੜੀ ਹੈ ਪਲਾਂਟਸ ਦੇ ਵਿੱਚ ਜਿਹੜੀ ਹੈ ਹੁੰਦੀ ਹੈ ਜਦੋਂ ਮੇਲ ਅਤੇ ਫੀਮੇਲ ਦੇ ਜਿਹੜੇ ਰੀਪਰੋਡਕਟਿਵ ਸੈਲਸ ਨੇ ਜਾਂ ਗੈਮੀਟਸ ਨੇ ਉਹਨਾਂ ਨੂੰ ਉਹ ਫਿਊਜ਼ ਹੁੰਦੇ ਨੇ, ਇਕੱਠੇ ਹੁੰਦੇ ਨੇ, ਮਿਲਦੇ ਨੇ, ਠੀਕ ਹੈ। ਸੋ ਗੈਮੀਟਸ ਔਰ ਸੈਲਸ ਮੇਲ ਐਂਡ ਫੀਮੇਲ ਦੇ ਅਲੱਗ ਅਲੱਗ ਹੋਣਗੇ। ਉਹ ਜਦੋਂ ਇਕੱਠੇ ਹੋਣਗੇ, ਫਿਊਜ਼ ਹੋਣਗੇ, ਉਦੋਂ ਕੋਈ ਵੀ ਜਿਹੜੀ ਹੈ ਨਿਊ ਪਲਾਂਟ ਜਿਹੜਾ ਆ ਉਹ ਰਾਈਜ਼ ਹੋਏਗਾ। ਸੋ ਇਹ ਦੋ ਤਰੀਕੇ ਨਾਲ ਹੁੰਦੀ ਹੈ। ਪਹਿਲਾ ਹੈਗਾ ਆ ਫਰਟੀਲਾਈਜੇਸ਼ਨ, ਸੈਕਿੰਡ ਹੈਗਾ ਆ ਪੋਲੀਨੇਸ਼ਨ, ਠੀਕ ਹੈ। ਸੋ ਪਹਿਲੇ ਅਸੀਂ ਗੱਲ ਕਰਦੇ ਹਾਂ ਪੋਲੀਨੇਸ਼ਨ ਦੀ। ਪੋਲੀਨੇਸ਼ਨ ਵਿੱਚ ਕੀ ਹੁੰਦਾ ਆ, ਜਿਵੇਂ ਮੈਂ ਤੁਹਾਨੂੰ ਪਹਿਲੇ ਦੱਸਿਆ ਸੀ ਜਿਹੜੇ ਪੋਲਨ ਗ੍ਰੇਨਸ ਹੁੰਦੇ ਨੇ, ਠੀਕ ਹੈ, ਉਹ ਕੀ ਕਰਦੇ ਨੇ, ਟਰਾਂਸਫਰ ਹੁੰਦੇ ਨੇ ਇੱਕ ਪਲਾਂਟ ਦੇ ਐਂਥਰ ਤੋਂ ਦੂਸਰੇ ਪਲਾਂਟ ਦੇ ਸਟਿਗਮਾ ਤੱਕ, ਠੀਕ ਹੈ। ਜਾਂ ਉਹ ਸੇਮ ਪਲਾਂਟ ਦੇ ਹੋਣ, ਅਗਰ ਇੱਕੋ ਹੀ ਪਲਾਂਟ ਅਗਰ ਯੂਨੀਸੈਕਸ਼ੂਅਲ ਫਲਾਰ ਹੈ, ਠੀਕ ਹੈ, ਦੈਨ ਇੱਕ ਦੇ ਐਂਥਰ ਦੇ ਉੱਪਰ ਉਹ ਦੂਸਰੇ ਦੇ ਸਟਿਗਮਾ 'ਤੇ ਹੋਣਗੇ। ਅਗਰ ਬਾਇਸੈਕਸ਼ੂਅਲ ਫਲਾਰ ਹੈ ਫਿਰ ਵੀ ਐਂਥਰ ਤੋਂ ਸਟਿਗਮਾ 'ਤੇ ਹੋਣਗੇ, ਠੀਕ ਹੈ। ਸੋ ਇਸ ਪ੍ਰੋਸੈਸ ਨੂੰ ਕਹਿ ਦਿੰਦੇ ਪੋਲੀਨੇਸ਼ਨ, ਠੀਕ ਹੈ। ਸੋ ਪੋਲੀਨੇਸ਼ਨ ਦੀ ਅੱਗੇ ਦੋ ਟਾਈਪਸ ਨੇ, ਇੱਕ ਹੁੰਦੀ ਹੈ ਸੈਲਫ ਪੋਲੀਨੇਸ਼ਨ, ਇੱਕ ਹੁੰਦੀ ਹੈ ਕ੍ਰੋਸ ਪੋਲੀਨੇਸ਼ਨ। ਸੈਲਫ ਦਾ ਮਤਲਬ ਆਪਣੇ ਆਪ ਵਿੱਚ, ਠੀਕ ਹੈ। ਜਦੋਂ ਪੋਲਨ ਗ੍ਰੇਨ ਇੱਕ ਪਲਾਂਟ ਦੇ, ਠੀਕ ਹੈ, ਐਂਥਰ ਤੋਂ ਸਟਿਗਮਾ ਤੱਕ ਜਾਂਦੇ ਨੇ ਸੇਮ ਫਲਾਰ ਦੇ, ਉਹਨੂੰ ਬੋਲ ਦਿੰਦੇ ਨੇ ਸੈਲਫ ਪੋਲੀਨੇਸ਼ਨ, ਠੀਕ ਹੈ। ਜਾਂ ਫਿਰ ਡਿਫਰੈਂਟ ਫਲਾਰ ਦੇ ਸੇਮ ਪਲਾਂਟਸ ਦੇ ਹੁੰਦੇ ਨੇ, ਉਹਨੂੰ ਬੋਲਦੇ ਨੇ ਸੈਲਫ ਪੋਲੀਨੇਸ਼ਨ। ਕ੍ਰੋਸ ਪੋਲੀਨੇਸ਼ਨ ਮਤਲਬ ਕਿ ਮੋਸਟ ਆਫ ਦੀ ਪਲਾਂਟਸ ਇਹਨਾਂ ਵਿੱਚ ਪੋਲਨ ਗ੍ਰੇਨਸ ਜਿਹੜੇ ਨੇ ਟਰਾਂਸਫਰ ਹੁੰਦੇ ਨੇ ਇੱਕ ਐਂਥਰ ਤੋਂ, ਠੀਕ ਹੈ, ਦੂਸਰੇ ਫਲਾਰ ਦੇ ਸਟਿਗਮਾ ਤੱਕ, ਠੀਕ ਹੈ। ਬਟ ਸੇਮ ਸਪੀਸੀਜ਼ ਹੋਣ ਫਿਰ, ਠੀਕ ਹੈ, ਉਹਨੂੰ ਬੋਲ ਦਿੰਦੇ ਕ੍ਰੋਸ ਪੋਲੀਨੇਸ਼ਨ। ਸੋ ਨੈਕਸਟ ਹੈਗਾ ਏਜੰਟਸ ਆਫ ਪੋਲੀਨੇਸ਼ਨ। ਹੁਣ ਪੋਲੀਨੇਸ਼ਨ ਜਿਹੜੀ ਹੈ ਇਹ ਹੋ ਕਿਵੇਂ ਸਕਦੀ ਹੈ
ਕਿਹੜੇ ਤਰੀਕੇ ਨਾਲ ਹੋ ਸਕਦੀ ਹੈ। ਸੋ ਸਾਨੂੰ ਪਤਾ ਹੈ ਕਿ ਪਲਾਂਟਸ ਜਿਹੜੇ ਨੇ ਉਹ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ 'ਤੇ ਨਹੀਂ ਜਾ ਸਕਦੇ, ਬਟ ਕੁਝ ਏਜੰਟਸ ਨੇ, ਠੀਕ ਹੈ, ਜਿਹੜੇ ਇਹਨਾਂ ਪੋਲਨ ਗ੍ਰੇਨਸ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ 'ਤੇ ਲੈ ਕੇ ਜਾਂਦੇ ਨੇ, ਠੀਕ ਹੈ। ਉਹ ਪੋਲਨ ਗ੍ਰੇਨਸ ਜਿਹੜੇ ਨੇ ਜਾਂ ਤਾਂ ਉਹ ਹਵਾ ਦੇ ਰਾਹੀਂ ਟਰਾਂਸਫਰ ਹੋਣਗੇ, ਜਾਂ ਵਾਟਰ ਦੇ ਰਾਹੀਂ, ਜਾਂ ਇਨਸੈਕਟ ਦੇ ਰਾਹੀਂ, ਜਾਂ ਐਨੀਮਲਸ ਦੇ ਰਾਹੀਂ, ਠੀਕ ਹੈ। ਇਹਨਾਂ ਸਾਰਿਆਂ ਨੂੰ ਬੋਲ ਦਿੰਦੇ ਨੇ ਏਜੰਟਸ ਆਫ ਪੋਲੀਨੇਸ਼ਨ, ਠੀਕ ਹੈ, ਮਤਲਬ ਜਿਹੜੇ ਪੋਲਨ ਗ੍ਰੇਨਸ ਨੂੰ ਲੈ ਕੇ ਜਾਣਗੇ। ਸੋ ਪਹਿਲੇ ਅਸੀਂ ਗੱਲ ਕਰਾਂਗੇ ਪੋਲੀਨੇਸ਼ਨ ਬਾਏ ਵਿੰਡ। ਹੁਣ ਹਵਾ ਦੇ ਰਾਹੀਂ ਪੋਲੀਨੇਸ਼ਨ ਕਿਵੇਂ ਹੋਏਗੀ, ਠੀਕ ਹੈ। ਬਹੁਤ ਸਾਰੇ ਫਲਾਵਰਸ ਜਿਵੇਂ ਡੈਂਡਲੀਓਨ, ਠੀਕ ਹੈ, ਰਾਈਜ਼, ਮੇਜ਼, ਗ੍ਰਾਸ, ਇਹ ਸਾਰੇ ਨੇ ਹਵਾ ਦੇ ਦੁਆਰਾ ਪੋਲੀਨੇਟਡ ਹੁੰਦੇ ਨੇ, ਠੀਕ ਹੈ। ਹੁਣ ਇਹਨਾਂ ਪਲਾਂਟਸ ਦੇ ਵਿੱਚ ਕੁਝ ਕਰੈਕਟਰਿਸਟਿਕਸ ਹੁੰਦੀਆਂ ਨੇ, ਜਿਵੇਂ ਇਹ ਫਲਾਵਰ ਜਿਹੜੇ ਨੇ ਛੋਟੇ ਹੁੰਦੇ ਨੇ, ਠੀਕ ਹੈ। ਇਹਨਾਂ ਦਾ ਕਲਰ ਜਿਹੜਾ ਆ ਉਹ ਜ਼ਿਆਦਾ ਬਰਾਈਟ ਨਹੀਂ ਹੁੰਦਾ, ਅਟਰੈਕਟਿਵ ਹੁੰਦਾ ਆ। ਸੋ ਇਹ ਜਿਹੜੇ ਨੇ ਇਹਨਾਂ ਵਿੱਚ ਨੈਕਟਰ ਪ੍ਰੋਡਿਊਸ ਨਹੀਂ ਹੁੰਦਾ, ਰਸ ਪੈਦਾ ਨਹੀਂ ਹੁੰਦਾ, ਅਤੇ ਇਹਨਾਂ ਦੀ ਕੋਈ ਸਮੈਲ ਨਹੀਂ ਹੁੰਦੀ, ਠੀਕ ਹੈ। ਜਿਹੜੇ ਐਂਥਰਸ ਨੇ, ਠੀਕ ਹੈ, ਐਂਥਰ ਜਿਹੜੇ ਨੇ ਉਹ ਪ੍ਰੋਡਿਊਸ ਕਰ ਦਿੰਦੇ ਲਾਰਜ ਕੁਆਂਟਿਟੀ ਆਫ ਪੋਲਨ ਗ੍ਰੇਨਸ। ਇਹਨਾਂ ਹੀ ਫਲਾਵਰਸ ਦੇ ਵਿੱਚ ਜਿਹੜੇ ਨੇ, ਜਿਹੜੇ ਐਂਥਰਸ ਨੇ ਉਹ ਲਾਰਜ ਕੁਆਲਿਟੀ ਆਫ ਪੋਲਨ ਗ੍ਰੇਨਸ ਪੈਦਾ ਕਰਦੇ ਨੇ, ਠੀਕ ਹੈ, ਜਿਨ੍ਹਾਂ ਵਿੱਚੋਂ ਕੁਝ ਜਿਹੜੇ ਨੇ ਡਿਸਟਰੋਏ ਹੋ ਜਾਂਦੇ ਨੇ ਡਿਊਰਿੰਗ ਦਾ ਪੋਲੀਨੇਸ਼ਨ ਦੇ ਦੌਰਾਨ ਕੁਝ ਡਿਸਟਰੋਏ ਹੋ ਜਾਂਦੇ ਨੇ, ਠੀਕ ਹੈ। ਸੋ ਪੋਲਨ ਗ੍ਰੇਨਸ ਜਿਹੜੇ ਬਹੁਤ ਜ਼ਿਆਦਾ ਛੋਟੇ ਹੁੰਦੇ ਨੇ, ਬਹੁਤ ਜ਼ਿਆਦਾ ਹਲਕੇ ਹੁੰਦੇ ਨੇ, ਬਹੁਤ ਜ਼ਿਆਦਾ ਸਮੂਥ ਹੁੰਦੇ ਨੇ, ਅਤੇ ਬਹੁਤ ਜ਼ਿਆਦਾ ਡਰਾਈ ਹੁੰਦੇ ਨੇ, ਠੀਕ ਹੈ। ਸੋ ਇਹਦਾ ਮਤਲਬ ਇਹ ਹੈ ਕਿ ਜਿੰਨੇ ਜ਼ਿਆਦਾ ਉਹ ਹਲਕੇ ਹੋਣਗੇ, ਸੁੱਕੇ ਹੋਣਗੇ, ਠੀਕ ਹੈ, ਸਮੂਥ ਹੋਣਗੇ, ਹਵਾ ਜਿਹੜੀ ਉਹਨਾਂ ਨੂੰ ਈਜ਼ਲੀ ਕੈਰੀ ਕਰ ਸਕਦੀ ਹੈ, ਠੀਕ ਹੈ। ਸੋ ਸਟਿਗਮਾ ਜਿਹੜਾ ਆ ਉਹ ਲਾਰਜ ਹੁੰਦਾ ਆ, ਫੈਦਰੀ ਹੁੰਦਾ ਆ। ਸੋ ਜਿਹੜਾ ਈਜ਼ਲੀ ਜਿਹੜਾ ਆ ਇਹਨਾਂ ਪੋਲਨ ਗ੍ਰੇਨਸ ਨੂੰ ਕੈਚ ਕਰ ਲੈਂਦਾ ਜਦੋਂ ਇਹ ਹਵਾ ਵਿੱਚ ਉੱਡਦੇ ਨੇ। ਸੋ ਜਦੋਂ ਵੀ ਪੋਲੀਨੇਸ਼ਨ ਹੋਏਗੀ, ਠੀਕ ਹੈ, ਇੱਕ ਜਗ੍ਹਾ ਤੋਂ ਜਿਹੜੇ ਪੋਲਨ ਗ੍ਰੇਨਸ ਨੇ ਉਹ ਦੂਸਰੀ ਜਗ੍ਹਾ ਜਾਣਗੇ, ਅਤੇ ਜਿਹੜਾ ਸਟਿਗਮਾ ਆ ਉਹਨਾਂ ਨੂੰ ਆਪਣੇ ਉੱਪਰ ਕੈਰੀ ਕਰੇਗਾ, ਉਹਨਾਂ ਪੋਲਨ ਗ੍ਰੇਨਸ ਨੂੰ। ਦੈਨ ਜਿਹੜੀ ਆ ਪੋਲੀਨੇਸ਼ਨ ਹੋਏਗੀ। ਨੈਕਸਟ ਆ ਗਿਆ ਪੋਲੀਨੇਸ਼ਨ ਬਾਏ ਵਾਟਰ। ਹੁਣ ਪਾਣੀ ਦੇ ਨਾਲ ਪੋਲੀਨੇਸ਼ਨ ਕਿਵੇਂ ਹੋਏਗੀ? ਕਹਿੰਦੇ ਪੋਲੀਨੇਸ਼ਨ ਜਿਹੜੀ ਅਕੁਆਟਿਕ ਪਲਾਂਟਸ ਨੇ, ਜਿਵੇਂ ਹਾਈਡ੍ਰਿਲਾ ਹੋ ਗਿਆ, ਠੀਕ ਹੈ, ਇਹਦੇ ਵਿੱਚ ਪੋਲੀਨੇਸ਼ਨ ਜਿਹੜੀ ਹੈ ਉਹ ਵਾਟਰ ਦੇ ਰਾਹੀਂ ਹੁੰਦੀ ਹੈ, ਠੀਕ ਹੈ। ਸੋ ਇੱਕ ਹੋਰ ਪਲਾਂਟ ਹੈ ਵੈਲਿਸਨੇਰੀਆ, ਠੀਕ ਹੈ। ਵੈਲਿਸਨੇਰੀਆ ਜਿਹੜਾ ਪਲਾਂਟ ਹੈ, ਠੀਕ ਹੈ, ਉਹਦੇ ਵਿੱਚ ਕੀ ਹੁੰਦਾ, ਮੇਲ ਫਲਾਵਰ ਹੁੰਦੇ ਨੇ, ਠੀਕ ਹੈ। ਇਨੀਸ਼ੀਅਲੀ ਜਿਹੜੇ ਮੇਲ ਫਲਾਵਰ ਨੇ ਪਾਣੀ ਦੇ ਅੰਦਰ ਜਨਮ ਲੈਂਦੇ ਨੇ, ਠੀਕ ਹੈ। ਜਦੋਂ ਇਹ ਮੈਚੋਰ ਹੋ ਜਾਂਦੇ ਨੇ, ਇਹ ਜਿਹੜੇ ਮੇਲ ਫਲਾਵਰ ਨੇ ਆਪਣੇ ਪੈਰੈਂਟ ਪਲਾਂਟ ਨਾਲੋਂ ਅਲੱਗ ਹੋ ਜਾਂਦੇ ਨੇ, ਠੀਕ ਹੈ। ਮਤਲਬ ਇਹ ਹੈ ਆਪਣੇ ਪਲਾਂਟ ਦੇ ਨਾਲ ਸੀ, ਬਟ ਜਦੋਂ ਮੈਚੋਰ ਹੋ ਗਏ, ਵੱਡੇ ਹੋ ਗਏ, ਇਹਨਾਂ ਨੇ ਇਹ ਕੀ ਹੋ ਗਿਆ, ਆਪਣੇ ਪੈਰੈਂਟ ਪਲਾਂਟ ਦੇ ਨਾਲੋਂ ਅਲੱਗ ਹੋ ਗਏ। ਅਲੱਗ ਹੋ ਕੇ ਇਹਨਾਂ ਨੇ ਪਾਣੀ ਦੇ ਉੱਪਰ ਤੈਰਨਾ ਸ਼ੁਰੂ ਕਰ ਦਿੱਤਾ, ਠੀਕ ਹੈ। ਸੋ ਇਹਦੇ ਵੈਲਿਸਨੇਰੀਆ ਜਿਹੜਾ ਫੀਮੇਲ ਫਲਾਵਰ ਹੈ, ਉਹਦੇ ਇੱਕ ਲੌਂਗ ਸਟਾਕ ਹੁੰਦੀ ਹੈ, ਠੀਕ ਹੈ, ਵਿਦ ਦਾ ਹੈਲਪ ਆਫ ਵਿਚ, ਠੀਕ ਹੈ, ਇਟ ਫਲੋਟਸ ਇਨ ਦਾ ਵਾਟਰ, ਜਿਹਦੀ ਹੈਲਪ ਦੇ ਨਾਲ ਇਹ ਪਾਣੀ ਦੇ ਵਿੱਚ ਜਿਹੜੀ ਹੈ ਉਹ ਫਲੋਟ ਕਰ ਸਕਦੀ ਹੈ। ਜਦੋਂ ਵੀ ਜਿਹੜੇ ਮੇਲ ਫਲਾਵਰ ਜਿਹੜੇ ਤੈਰਦੇ ਹੋਏ ਫਲੋਟਿੰਗ ਫੀਮੇਲ ਫਲਾਵਰ ਦੇ ਕੰਟੈਕਟ ਵਿੱਚ ਆਉਂਦੇ ਨੇ, ਦੈਨ ਜਿਹੜੇ ਪੋਲਨ ਗ੍ਰੇਨਸ ਨੇ ਉਹ ਟਰਾਂਸਫਰ ਹੋ ਜਾਂਦੇ ਨੇ ਟੂ ਦਾ ਸਟਿਗਮਾ, ਠੀਕ ਹੈ। ਸਟਿਗਮਾ ਨੂੰ ਟਰਾਂਸਫਰ ਹੋ ਜਾਂਦੇ ਨੇ ਅਤੇ ਪੋਲੀਨੇਸ਼ਨ ਜਿਹੜੀ ਹੈ ਉਹ ਹੋ ਜਾਂਦੀ ਹੈ। ਨੈਕਸਟ ਆ ਗਿਆ ਪੋਲੀਨੇਸ਼ਨ ਬਾਈ ਇਨਸੈਕਟਸ। ਹੁਣ ਇਨਸੈਕਟਸ ਦੁਆਰਾ ਪੋਲੀਨੇਸ਼ਨ ਕਿਵੇਂ ਹੁੰਦੀ ਹੈ? ਦਿਸ ਇਜ਼ ਵੈਰੀ ਕਾਮਨ, ਇਹ ਸਭ ਤੋਂ ਕਾਮਨ ਹੈ, ਠੀਕ ਹੈ। ਸਾਨੂੰ ਪਤਾ ਹੈ ਕਿ ਇਨਸੈਕਟਸ ਜਿਵੇਂ ਬੀਜ਼ ਹੋ ਗਈਆਂ, ਫਲਾਈਜ਼ ਹੋ ਗਈਆਂ, ਵੈਸਪ ਹੋ ਗਈਆਂ, ਬਟਰਫਲਾਈਜ਼ ਹੋ ਗਈਆਂ, ਬੀਟਲਸ ਹੋ ਗਈਆਂ, ਠੀਕ ਹੈ, ਇਹ ਅਸੀਂ ਆਮ ਹੀ ਦੇਖਦੇ ਹਾਂ ਕਿ ਇੱਕ ਫਲਾਰ ਤੋਂ ਦੂਸਰੇ ਫਲਾਰ 'ਤੇ ਜਾਂਦੀਆਂ ਨੇ, ਠੀਕ ਹੈ। ਸੋ ਇਟ ਮੀਨਸ ਦੈਟ ਕਿ ਇਹਦੀਆਂ ਕੁਝ ਕਰੈਕਟਰਿਸਟਿਕਸ ਹੋਣਗੀਆਂ। ਸੋ ਸਿੰਪਲੀ ਇਹ ਜਿਹੜੇ ਫਲਾਰਸ ਨੇ, ਠੀਕ ਹੈ, ਇਹ ਬਰਾਈਟਲੀ ਕਲਰ ਦੇ ਹੁੰਦੇ ਨੇ ਅਤੇ ਇਨਸੈਕਟਸ ਨੂੰ ਆਪਣੇ ਵੱਲ ਅਟਰੈਕਟ ਕਰਦੇ ਨੇ, ਠੀਕ ਹੈ। ਫੋਰ ਐਗਜ਼ਾਮਪਲ ਰੋਜ਼ ਐਂਡ ਮੈਰੀਗੋਲਡ, ਜਿਹੜੇ ਫਲਾਰਸ ਨੇ ਇਹਨਾਂ ਦਾ ਕਲਰ ਜਿਹੜਾ ਆ ਬਹੁਤ ਬਰਾਈਟ ਹੁੰਦਾ ਆ ਅਤੇ ਇਨਸੈਕਟਸ ਨੂੰ ਅਟਰੈਕਟ ਕਰਦਾ ਆ। ਇਹਨਾਂ ਦੀ ਸਮੈਲ ਵੀ ਬੜੀ ਸਵੀਟ ਹੁੰਦੀ ਹੈ, ਠੀਕ ਹੈ। ਸੋ ਇਹ ਇਨਸੈਕਟਸ ਨੂੰ ਅਟਰੈਕਟ ਕਰਦੀ ਹੈ, ਠੀਕ ਹੈ। ਸੋ ਇਹ ਪ੍ਰੋਡਿਊਸ ਕਰਦੇ ਨੇ ਨੈਕਟਰ, ਰਸ ਪ੍ਰੋਡਿਊਸ ਕਰਦੇ ਨੇ, ਠੀਕ ਹੈ। ਜਦੋਂ ਵੀ ਇਨਸੈਕਟ ਇਹਨਾਂ ਫਲਾਰ ਦੇ ਉੱਪਰ ਆ ਕੇ ਬੈਠਦਾ ਆ, ਇਹ ਤੋਂ ਨੈਕਟਰ ਲੈ ਲੈਂਦਾ ਆ, ਠੀਕ ਹੈ। ਜਿਹੜੇ ਪੋਲਨ ਗ੍ਰੇਨਸ ਨੇ ਉਹਦੀ ਬਾਡੀ ਦੇ ਵਿੱਚ ਸਟੱਕ ਹੋ ਜਾਂਦੇ ਨੇ, ਫਸ ਜਾਂਦੇ ਨੇ। ਜਦੋਂ ਵੀ ਕੋਈ ਵੀ ਇਨਸੈਕਟ ਫਲਾਰ ਦੇ ਉੱਪਰ ਬੈਠਦਾ ਆ ਰਸ ਲੈਣ ਦੇ ਲਈ, ਦੈਨ ਉਹਦੀ ਬਾਡੀ ਦੇ ਨਾਲ ਪੋਲਨ ਗ੍ਰੇਨਸ ਜਿਹੜੇ ਨੇ ਉਹ ਸਟੱਕ ਹੋ ਜਾਂਦੇ ਨੇ। ਸੋ ਜਦੋਂ ਇਹ ਜਿਹੜਾ ਇਨਸੈਕਟ ਹੈ ਕਿਸੇ ਦੂਸਰੇ ਫਲਾਰ ਦੇ ਉੱਪਰ ਜਾ ਕੇ ਬੈਠਦਾ ਆ, ਦੈਨ ਉੱਥੇ ਇਹ ਪੋਲਨ ਗ੍ਰੇਨਸ ਜਿਹੜਾ ਆ ਛੱਡ ਦਿੰਦਾ ਆ, ਠੀਕ ਹੈ। ਇਟ ਮੀਨਸ ਦੈਟ ਕਿ ਇੱਕ ਪਲਾਂਟ ਤੋਂ ਜਿਹੜਾ ਆ, ਇੱਕ ਪਾਰਟ ਆਫ ਦੀ ਪਲਾਂਟ ਤੋਂ ਦੂਸਰੇ ਪਾਰਟ ਨੂੰ ਜਿਹੜਾ ਆ ਪੋਲਨ ਗ੍ਰੇਨਸ ਨੇ ਉਹ ਟਰਾਂਸਫਰ ਹੋ ਚੁੱਕੇ ਨੇ, ਠੀਕ ਹੈ। ਸੋ ਸਟਿਗਮਾ ਅਤੇ ਪੋਲਨ ਗ੍ਰੇਨਸ ਜਿਹੜੇ ਨੇ ਉਹ ਸਟਿਕੀ ਹੁੰਦੇ ਨੇ। ਸੋ ਪਲਾਂਟਸ ਜਿਹੜੀ ਪੋਲੀਨੇਸ਼ਨ ਹੈ ਉਹ ਹੋ ਜਾਂਦੀ ਹੈ।
ਸੇਮ ਐਜ਼ ਲਾਈਕ ਦੈਟ ਕੋਈ ਐਨੀਮਲਸ ਦੇ ਦੁਆਰਾ ਹੁੰਦੀ ਹੈ, ਜਿਵੇਂ ਬਰਡਸ, ਸਕੁਅਲਸ, ਬੈਟਸ ਹੋ ਗਈਆਂ, ਠੀਕ ਹੈ। ਸੋ ਇਹਨਾਂ ਦਾ ਕੀ ਹੁੰਦਾ ਆ ਕਿ ਐਗਜ਼ਾਮਪਲ ਦੇ ਲਈ ਸਿਲਕ ਕਾਟਨ, ਠੀਕ ਹੈ। ਸਿਲਕ ਕਾਟਨ ਜਿਹੜਾ ਆ ਉਹ ਬਰਡਸ ਰਾਹੀਂ ਪੋਲੀਨੇਟ ਕਰਦਾ ਆ, ਠੀਕ ਹੈ। ਇੱਕ ਜਗ੍ਹਾ ਤੋਂ ਜਿਹੜੇ ਬਰਡਸ ਨੇ ਉਹ ਪੋਲਨ ਗ੍ਰੇਨਸ ਲੈ ਕੇ ਉੱਡਦੇ ਨੇ, ਜਦੋਂ ਦੂਸਰੀ ਜਗ੍ਹਾ 'ਤੇ ਚਾਹੇ ਹਵਾ 'ਚ ਸੁੱਟ ਦਿੰਦੇ ਨੇ ਕਿਸੇ ਪਲਾਂਟ 'ਤੇ ਜਾਂ ਕਿਤੇ ਵੀ ਸੁੱਟ ਦਿੰਦੇ ਨੇ। ਸੋ ਇਸ ਤਰ੍ਹਾਂ ਜਿਹੜਾ ਆ ਪੋਲੀਨੇਸ਼ਨ ਜਿਹੜੀ ਆ ਉਹ ਹੋ ਜਾਂਦੀ ਹੈ। So that's all about today. So we will meet again for the topic fruit. Thank you.